सत श्री अकाल, नमस्कार आदाब दर्शकों, मैं तुहाडा गुरलाल फिर हाजिर प्रोग्राम ओपन प्लेटफॉर्म ला के जस पंजाबी दे मंच तो। दर्शकों मैं तुहाडे रूबरू ना ट्यूजडे वेंसडे थर्सडे शाम नू 9 बजे पैसिफिक टाइम कैलिफोर्निया स्टूडियो तो। दर्शकों बहुत कुछ नैगेटिव पॉजिटिव की गल आप बाद च करांगे, पर दुनिया चलती रहती है। जिदा कि आप ग्रीस देश की गल करिए, इन्नी भयानक अग लगी हुई है उत्थे कि 10% टोटल कंट्री का 10% जंगल स्वाह हो गया बल के। 141 जिहड़े पिंड है उत्थों इवैक्यूएशन का काम चल रहा है। 141 पिंड तो खाली करा ले गए ने। उस तो बाद आप गल करिए अफगानिस्तान की। दर्शको उत्थे तालिबान जिहड़ा हैगा टेक ओवर कर रहा, करीब करीब सारी मेजर सिटीज़ नू अज एडवाइजरी जारी की गई है गृह मंत्रालय वालों साढ़े इंडिया दे कि उत्थों के जिहड़े राजनायक है उन्होंने उत्थों कढ़िया जाएगा। जे कोई होर इंडियन नागरिक उत्थे हैगा तां उन्हूं एडवाइजरी जारी कर दी गई कि उत्थों सेफ निकल आवे। ये नैगेटिव खबर आई हैं आपां तुहाडे नाल शेयर कीतियां। उत्तों करोना महामारी का काम चल रहा, थर्ड वेरियंट जिहड़ा डेल्टा वेरियंट है उहदी गल चल रही है। दर्शकों जिंदगी फिर भी चलती रहती है। मैनू राहत इंदौरी साहब का एक शेयर याद आ गया कि मंजिलों से ऊपर उठकर मंजिलों की तलाश कर, मिल जाए दरिया तो समुंदर की तलाश कर। दर्शकों जिंदगी का नाम ही जिंदा दिली, उदू बाद चलते रहना चाहिए पर सावधानी जरूरी है। आप गल करिए कि अज पंजाब के मुख्यमंत्री कैप्टन अमरिंदर सिंह पहला सोनिया गांधी को मिलते हैं, तो उस तो बाद जाके वह गृह मंत्री अमित शाह को मिलते हैं। बड़े तरह तरह के खदशे लगाए जा रहे हैं, बड़े तरह तरह खबर निकल के बाहर आ रही। सच्चाई की है उन्होंने वक्त दसेगा। उस तो बाद आप गल करते हैं कि पंजाब दे विच कुछ दिन पहला स्कूल खोल दिते गए सी, पर अज जिहड़ी खबर आई है लुधियाना सिटी तो दो अड्ड अड्ड स्कूलों टोटल 20 बच्चे करोना पॉजिटिव पाए गए हैं। की होगा उन्होंने, उन्होंने किदा उत्थों इवैक्यूएट किया जाऊगा, स्कूल बंद किए जाएंगे, ये आने वाला वक्त दिखाऊ दसूगा क्योंकि डिसीजन हले शिक्षा बोर्ड वालों लिया जाना है। उदू गल करते हैं दोस्तों कि साढ़े ना मुअज्जज़ मेहमान बने हुए ने इंडिया तो। तुहाडा सारयां दा सीगा कि आम आदमी पार्टी तो कोई लीडर तुसीं नहीं लैके आउंदे, तुसीं भारतीय जनता पार्टी दी कांग्रेस नूं ही लैके आउंदे आ, श्रोमणी अकाली दल ते आम आदमी पार्टी नूं नहीं लैके आउंदे। दर्शको असीं आपदी बेस्ट कोशिश करदे हां हर पासा बराबर रखण दी। बहुत खदशे ने कि आम आदमी पार्टी 117 सीटां ते कैंडीडेट किदां खड़े करूगी, आपदा संगठन मजबूत किदां करूगी, सीएम दा चेहरा किदां होगा, कौन होगा। उस तो बाद सब तो वड्डी गल दर्शको है जिहड़ी देखण नूं आपां नूं हैगी है कि 2,96,000 करोड़ का कर्जा उस तो बाद उस तो उपर उठ के विकास कर रहा है। ला एंड ऑर्डर, एजुकेशन चंगी ते किसान मुद्दे जिहड़े है ते उस तो बाद जिहड़ा हैगा पंजाब नूं होर तरक्कियां दी लीहां ते किदां लैके जाणा। ये सारियां गल्लां करन वास्ते साडे नाल माणयोग मुअज्जज़ मेहमान जिहड़े कि सिटिंग MLA ने जगराओं पंजाब तो, आम आदमी पार्टी के नेता मेरे कहण तो भाव श्रीमती सरबजीत कौर माणुके साडे नाल जुड़े। पहले उन्हां दा स्वागत करते हैं, अगे कुछ करते हैं। भैन जी बहुत बहुत स्वागत जी साडे नाल जुड़न दा। मेरे वालों ओपन प्लेटफॉर्म के सारे दर्शकों ते जस पंजाबी टीवी के सारे दर्शकों दा श्रोतियों नूं अदाब सलाम नमस्ते, वाहिगुरु जी का खालसा वाहिगुरु जी की। सरबजीत भैन जी आपां मुद्दियां ते आउणे आ, तुसीं बहुत वधिया जित हासिल कीती सी, खास करके जगराओं हल्के तो एक स्ट्रोंग कैंडीडेट सी आम आदमी पार्टी चाहे। सर तो वड्डा क्वेश्चन सरबजीत भैन जी ये है कि जिहड़ा वक्त निकल गया, जिहड़ा कल चला गया, उन्हें वापस नहीं आना, हो गया। आपां 2022 नूं लैके गल कर रहे, परमात्मा करे साडियां शुभ इच्छावां ने तुहाडे नाल। केजरीवाल साहब आए सी आपदे अनाउंसमेंट कर गए, भगवंत मान जी करते रहिंदे हैं, वो सारे पार्टियां वाले करते, तो कोई गल नहीं। सब तो वड्डी जिहड़ी पिछली बार आम आदमी पार्टी खास करके जिहड़े NRI सी बहुत ज़्यादा जुड़े हुए सी, उन्हां नूं थोड़ा जिहा इस गल दा धक्का लग्गा, चलो जित हार बनी है, पर तुसीं आए सीगे काफ़ी सीटां लै के जिन्ने भी, उहदे विच्चों हौली हौली केरा लगना शुरू हो गया। भैन जी पहला आपां किसे दा नाम नहीं लैणा, अगले दी इंडिविजुअल सोच हुंदी है। मन लो परमात्मा तुहानूं कामयाबी दिंदा 2022 च, पहलां तां देखो कि संगठन मजबूत किदां होऊगा और सारयां नूं नाल लै के इकट्ठे जे गवर्नमेंट फॉर्म करदे तो किदां चलिया जाऊगा। जे आपां गल करिए 2017 दे विच जी, साडे विचों खुद साडी लीडरशिप उदों तक नॉन पोलिटिकल सी,
ਉਦੋਂ ਤੱਕ ਕੋਈ ਵੀ ਬਹੁਤੇ ਇਹ ਨਹੀਂ ਸੀ ਵੀ ਅਸੀਂ ਨਾਨ ਪੋਲੀਟੀਕਲ ਲੋਕ ਸੀ, ਨਾ ਕੋਈ ਪੋਲੀਟਿਕਸ ਦੇ ਵਿੱਚੋਂ ਘਰਾਂ ਚੋਂ ਆਏ ਸੀਗੇ, ਜੀ ਜੀ ਕੋਈ ਟੀਚਿੰਗ ਦਾ ਪ੍ਰੋਫੈਸ਼ਨ ਛੱਡ ਕੇ ਆਇਆ ਸੀ, ਕੋਈ ਪੜ੍ਹਦਾ ਆ ਗਿਆ ਸੀ, ਕੋਈ ਕਿਸੇ ਤਰ੍ਹਾਂ। ਸੋਚ ਇੱਕੋ ਹੀ ਸੀ ਬਈ ਪੰਜਾਬ ਦੇ ਵਿੱਚ ਇਨਕਲਾਬ ਲੈ ਕੇ ਆਉਣਾ, ਇਨਕਲਾਬ ਲੋਕਾਂ ਦੇ ਹੱਕਾਂ ਦਾ ਲੈ ਕੇ ਆਉਣਾ। ਜੀ ਤੇ ਉਸ ਸਮੇਂ ਜਦੋਂ ਮੈਂ ਜਿਹੜੀ ਗੱਲ ਤੁਸੀਂ ਕਹੀ ਹੈ, ਇਹ ਬੂਟਾ ਲਗਾਇਆ ਹੋਇਆ NRIs ਦਾ, ਇਹ ਜੀ ਸੋਚ ਉਧਰੋਂ ਆਈ ਹੈ, ਇਧਰੋਂ ਨਹੀਂ ਸ਼ੁਰੂ ਹੋਈ। ਆਮ ਆਦਮੀ ਪਾਰਟੀ ਜੇ ਕਹੀ ਜਾਵੇ ਕਿ ਪੰਜਾਬ ਦੀ ਪਾਰਟੀ ਹੈ, ਬਿਲਕੁਲ ਪੰਜਾਬ ਦੀ ਪਾਰਟੀ ਨਹੀਂ, ਇਹ ਤੁਹਾਡੇ ਲੋਕਾਂ ਦੀ ਦਿੱਤੀ ਹੋਈ ਪਾਰਟੀ ਹੈ, ਜਿਨ੍ਹਾਂ ਨੇ ਸਹੂਲਤਾਂ ਦੇਖੀਆਂ। ਸਹੂਲਤਾਂ ਤੋਂ ਬਾਅਦ ਜਿਨ੍ਹਾਂ ਨੂੰ ਲੱਗਿਆ ਵੀ ਪੰਜਾਬ ਦੇ ਵਿੱਚ ਜਿਹੜੇ ਸਾਡੇ ਪਿੱਛੇ ਪਰਿਵਾਰ ਰਹਿ ਗਏ, ਜਿਹੜੇ ਸਾਡੇ ਨਹੀਂ ਆ ਸਕਦੇ, ਅਸੀਂ ਉਹਨਾਂ ਨੂੰ ਸਹੂਲਤਾਂ ਤੱਕ ਕਿੱਦਾਂ ਲੈ ਕੇ ਜਾਣਾ। ਉਹਨਾਂ ਦੇ ਵਿੱਚੋਂ ਉਹਨਾਂ ਨੇ ਕਾਫਲਾ ਬਣਾਉਣਾ ਸ਼ੁਰੂ ਕੀਤਾ। ਜੀ ਕਾਫਲਾ ਉਹਨਾਂ ਨੂੰ ਲੱਗਿਆ ਵੀ ਇਹ ਕਾਫਲਾ ਵੱਧ ਸਕਦਾ ਅਰਵਿੰਦ ਕੇਜਰੀਵਾਲ ਜੀ ਦੇ ਕਾਫਲੇ ਨਾਲ ਜੁੜ ਕੇ। ਉਧਰੋਂ ਵੱਧ ਕੇ ਭਗਵੰਤ ਮਾਨ ਜੀ ਆਏ ਆਪਣਾ ਪੋਲੀਟੀਕਲ ਕਰੀਅਰ ਦੇ ਵਿੱਚ ਨਵੇਂ, ਉਹ ਵੀ ਨਵੇਂ ਸੀ, ਪਹਿਲੀ ਵਾਰ ਕੋਈ ਬਹੁਤੇ ਪੋਲੀਟਿਕਸ ਦੇ ਐਕਸਪੀਰੀਅੰਸ ਨਹੀਂ ਸੀਗੇ। ਜੀ MP ਬਣੇ, ਉਹ ਲੋਕਾਂ ਦੀ ਸੋਚ ਆਈ ਤੇ MP ਬਣੇ। ਹੁਣ ਮੈਂ ਤੁਹਾਨੂੰ ਇਹ ਗੱਲ ਕਰਨੀ ਚਾਹੁੰਦੀ ਹਾਂ ਵੀ 2017 ਦੇ ਵਿੱਚ ਸਾਨੂੰ ਇਹ ਪਤਾ ਸੀ ਵੀ ਕੁਛ ਬਦਲਣਾ ਜੀ, ਪੰਜਾਬ ਨੂੰ ਪੰਜਾਬ ਦੇ ਲਈ ਕਰਨਾ, ਪਰ ਸਾਨੂੰ ਜਿਵੇਂ ਕਹਿੰਦੇ ਸੀ ਆਪਾਂ ਰਲੇ ਹੋਏ ਆ ਸਾਰੇ ਆ, ਸਾਨੂੰ ਉਦੋਂ ਇਹ ਪਤਾ ਹੀ ਨਹੀਂ ਸੀ ਵੀ ਇਹ ਰਲਦੇ ਕਿਵੇਂ ਆ। ਜੀ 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 ਇਹ ਕਿਹੜੀ ਕਿਹੜੀ ਸਟੇਜ ਤੇ ਰਲਦੇ ਆ। ਮੈਂ ਇੱਕ ਟੀਚਰ ਸੀ, ਨਾਨ ਪੋਲੀਟੀਕਲ ਕਰੀਅਰ ਦੀ ਕੁੜੀ ਸੀ, ਮੇਰੇ ਫਾਦਰ ਟੀਚਰ, ਸਾਡੇ ਘਰ ਕੋਈ ਮੈਂਬਰੀ ਦੀ ਚੋਣ ਨਹੀਂ ਸੀ ਲੜਿਆ, ਤੇ ਮੈਂ ਪਰਮਾਤਮਾ ਦੇ ਲੋਕਾਂ ਦੀ ਬਖਸ਼ਿਸ਼ ਨਾਲ ਤੇ ਪਰਮਾਤਮਾ ਦੇ ਸਾਥ ਨਾਲ, ਪਾਰਟੀ ਦੀ ਆਸ਼ੀਰਵਾਦ ਨਾਲ ਤੇ ਮੈਂ MLA ਬਣ ਕੇ ਬਹਿ ਗਿਆ। ਉਸ ਟਾਈਮ ਪਤਾ ਲੱਗਿਆ ਵੀ ਐਂਡ ਮੂਮੈਂਟ ਤੇ ਜਦੋਂ ਇਹ ਤਿੰਨੇ ਪਾਰਟੀਆਂ ਰਲ ਕੇ ਇਕੱਠੀਆਂ ਚੌਥੀ ਧਿਰ ਨੂੰ ਰੋਕਣ ਦੀ ਕੋਸ਼ਿਸ਼ ਕਰਦੀਆਂ, ਅਕਾਲੀ, BJP, ਕਾਂਗਰਸ, ਉਸ ਟਾਈਮ ਜਦੋਂ ਰਾਤ ਨੂੰ ਕਹਿ ਦਿੰਦੇ ਆ ਵੀ ਜੇ ਸਾਡੀ ਵਾਰੀ ਨਹੀਂ ਆਉਂਦੀ ਤਾਂ ਵੋਟਾਂ ਇੱਧਰ ਨੂੰ ਕਨਵਰਟ। ਜੀ ਜੀ ਪਿਛਲੀ ਵਾਰ ਕੀ ਹੋਇਆ ਜੀ, ਅਕਾਲੀ ਪਾਰਟੀ ਦਾ ਬੇਅਦਬੀ ਕਰਕੇ ਮਾੜਾ ਹਾਲ ਸੀ। ਉਹਨਾਂ ਨੇ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਉਹਨਾਂ ਦੇ ਬੰਦਿਆਂ ਨੇ ਪ੍ਰਚਾਰ ਕੀਤਾ ਬਈ ਵੋਟ ਸਾਨੂੰ ਨਹੀਂ ਪਾਉਣੀ, ਨਾ ਪਾਇਓ, ਪਰ ਝਾੜੂ ਨੂੰ ਨਾ ਪਾ ਦਿਓ, ਕਾਂਗਰਸ ਨੂੰ ਪਾ ਦਿਓ। ਠੀਕ ਹੈ, BJP ਨੇ ਕਿਹਾ ਵੀ ਸਾਡੀ ਵੋਟ ਕਾਂਗਰਸ ਨੂੰ ਪਾਓ। ਇਹਦਾ ਮਤਲਬ ਕਾਂਗਰਸ, ਇਹ ਤਿੰਨੇ ਪਾਰਟੀਆਂ ਰਲ ਕੇ ਇੰਨੇ ਡਰ ਜਾਂਦੀਆਂ ਕਿ ਇੱਕ ਨਵੇਂ ਬੰਦੇ ਨੂੰ ਹਰਾਉਣ ਦੀ ਕੋਸ਼ਿਸ਼ ਕਰ। ਹੁਣ ਗਲਤੀਆਂ ਸਾਡੀਆਂ ਵੀ ਸੀ, ਸਾਡੇ ਕੋਲੇ ਜੇ PM ਦਾ CM ਦਾ ਚਿਹਰਾ ਹੁੰਦਾ, ਠੀਕ ਹੈ, ਉਸ ਟਾਈਮ ਅਸੀਂ ਚਿਹਰਾ ਅਨਾਊਂਸ ਨਹੀਂ ਕੀਤਾ, ਅਸੀਂ ਚੱਲੇ ਬਿਲਕੁਲ ਸਿਸਟਮੈਟਿਕ ਤਰੀਕੇ ਨਾਲ ਵੀ ਡੈਮੋਕ੍ਰੇਸੀ ਦੇ ਵਿੱਚ ਇਲੈਕਟਿਡ ਪੀਪਲ ਵਿਲ ਇਲੈਕਟ ਦਾ CM। ਜੀ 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 ਇਨ ਡੈਮੋਕ੍ਰੇਸੀ, ਠੀਕ ਹੈ, ਇਲੈਕਟਿਡ ਪੀਪਲ ਵਿਲ ਇਲੈਕਟ ਦਾ CM, ਬਟ ਅਸੀਂ ਪਹਿਲੀ ਵਾਰ ਉਸੇ ਪੋਲਿਸੀ ਤੇ ਰਹੇ ਤੇ ਜਦੋਂ ਇਸ ਪੋਲਿਸੀ ਤੇ ਅਸੀਂ ਤੁਰੇ ਸਾਨੂੰ ਲੱਗਿਆ ਵੀ ਨਹੀਂ ਕਾਮਯਾਬ ਹੋ ਰਹੇ। ਠੀਕ ਹੈ, ਇਸ ਵਾਰ ਆਮ ਆਦਮੀ ਪਾਰਟੀ 2017 ਤੋਂ ਸਿੱਖ ਕੇ 2022 ਦੀ ਚੋਣ ਇੱਕ ਫੇਸ ਨਾਲ ਲੜੇਗੀ, ਵਧੀਆ ਫੇਸ ਨਾਲ ਇਲੈਕਸ਼ਨ ਲੜੇਗੀ, ਜਿਹਨੂੰ ਪੰਜਾਬ ਦੇ ਲੋਕ ਅਪੀਲ ਕਰਨਗੇ ਉਹ ਕੌਣ ਕਿਵੇਂ ਕਿੱਥੇ ਨਹੀਂ। ਸਰਬਜੀਤ ਜੀ, ਇੱਥੇ ਨਾ ਇੱਕ ਗੱਲ ਖੜੀ ਹੋ ਜਾਂਦੀ, ਮੈਂ ਨਹੀਂ ਪੁੱਛੂੰਗਾ ਕਿਉਂਕਿ ਉਹ ਤਾਂ ਆਉਣ ਵਾਲਾ ਵਕਤ ਆ, ਤੁਹਾਡੀ ਲੀਡਰਸ਼ਿਪ ਅਨਾਊਂਸ ਕਰ ਦੂਗੀ ਜਦੋਂ ਵਕਤ ਆਇਆ, ਮੈਂ ਨਹੀਂ ਪੁੱਛੂੰਗਾ ਕਿ ਚਿਹਰਾ ਕੌਣ ਹੋਊਗਾ, ਵਕਤ ਆਪਾਂ ਗੱਲ ਮੁੱਦਿਆਂ 'ਤੇ ਹੀ ਕਰਨੀ ਹੈ। ਇਸ ਟਾਈਮ ਪੰਜਾਬ 'ਤੇ ਅਪਰਾਕਸੀਮੇਟਲੀ 290,000, 295,000 ਰੁਪਈਆ ਕਰਜ਼ਾ ਹੈ, ਠੀਕ ਹੈ। ਵਾਅਦੇ ਮੈਂ ਨਹੀਂ ਕਹਿੰਦਾ ਤੁਹਾਡੀ ਪਾਰਟੀ ਇਕੱਲੀ ਕਰ ਰਹੀ, ਸਾਰੇ ਹੀ ਕਰ ਰਹੇ, ਤੁਸੀਂ ਦੇਖਿਆ ਹੋਣਾ ਸ਼੍ਰੋਮਣੀ ਅਕਾਲੀ ਦਲ ਵੀ ਕਰ ਰਿਹਾ ਅਤੇ ਕਾਂਗਰਸੀ ਵੀ ਕਰ ਰਿਹਾ, ਵਾਅਦੇ ਪੂਰੇ ਕਿੱਦਾਂ ਹੋਣਗੇ ਭੈਣ ਜੀ? ਪਹਿਲਾਂ ਤਾਂ ਤੁਸੀਂ ਦੱਸੋ, ਤੁਸੀਂ ਇੱਕ ਟੀਚਰ ਸੀ, ਟੀਚਰ ਤੋਂ MLA ਤੁਸੀਂ ਬਣੇ, ਕੈਲਕੂਲੇਸ਼ਨ ਹਰ ਬੰਦੇ ਨੂੰ ਆਉਂਦੀ ਹੈ, ਉਹ ਐਡੇ ਵੱਡੇ ਕਰਜ਼ੇ 'ਚ ਉਤਰ ਕੇ ਆਪਾਂ ਉਹ ਵਾਅਦੇ ਪੂਰੇ ਕਿੱਦਾਂ ਕਰਨੇ? ਬਾਕੀ ਮੁੱਦਿਆਂ 'ਤੇ ਆਪਾਂ ਬਾਅਦ 'ਚ ਆਉਣੇ। ਸਭ ਤੋਂ ਪਹਿਲੀ ਗੱਲ, ਵਾਅਦੇ ਪੂਰੇ ਕਿੱਦਾਂ ਕਰਨੇ ਜੀ? 2017 ਤੋਂ ਬਾਅਦ ਸਾਡੇ MLA, ਸਾਡੇ ਵਿੱਚ ਕੁਛ ਪੋਲੀਟੀਕਲ ਲੋਕ ਆਏ ਸੀ ਜਿਹੜੇ ਖੇਰੂ ਖੇਰੂ ਹੋ ਕੇ ਆਪਦੀ ਪੋਲੀਟੀਕਲ ਅਪਰੋਚ ਲੈ ਕੇ ਉਹ ਅਲੱਗ ਹੋ ਗਏ ਜੀ। ਠੀਕ ਹੈ, ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਕਿਹਾ ਮੈਂ ਨਾਮ ਤੇ ਵੀ ਜਾਊਂਗੀ, ਨਹੀਂ ਨਹੀਂ ਉਹਨਾਂ ਨੇ ਬਿਆਨਾਂ ਦੇ ਵਿੱਚ ਕਿਹਾ ਵੀ ਪੰਜਾਬ ਦਾ ਤਾਂ ਭਲਾ ਹੋ ਹੀ ਨਹੀਂ ਸਕਦਾ, ਪਰ ਸਾਨੂੰ ਤਾਂ ਆਪਣੇ ਬਾਰੇ ਕੁਛ ਸੋਚਣਾ ਪੈਣਾ। ਠੀਕ ਹੈ, ਉਹਨਾਂ ਨੇ ਸੋਚ ਲਿਆ, ਚਲੋ ਉਹਨਾਂ ਨੂੰ ਉਹਨਾਂ ਦੀ ਸੋਚ ਮੁਪਾ ਜੀ। ਬਾਕੀ ਜਿੰਨੇ ਸਾਡੇ ਲੋਕ ਆਏ ਸੀ, ਨਾਨ ਪੋਲੀਟੀਕਲ ਲੋਕ ਆਏ ਸੀ ਜਿਹੜੇ ਬੇਸ਼ੱਕ ਉਹ MLA ਬਣ ਕੇ ਵੀ ਲੋਕਾਂ ਦੀ ਸੇਵਾ ਦੇ ਵਿੱਚ ਆ, ਕਿਸੇ ਤੇ ਤੁਸੀਂ 1 ਰੁਪਈਏ ਦਾ ਇਲਜ਼ਾਮ ਦੇਖ ਸੁਣਿਆ ਨਹੀਂ? ਕਿਸੇ ਤੇ ਤੁਸੀਂ
ਦੇਖੋ ਅਫਵਾਹਾਂ ਉੜਦੀਆਂ ਨੇ ਪਰ ਵਿਦਆਊਟ ਪ੍ਰੂਫ ਆਪਾਂ ਕਿਸੇ ਦਾ ਨਾਮ ਨਹੀਂ ਲੈ ਸਕਦੇ ਹਲੇ ਤਾਈਂ ਕੋਈ ਕੇਸ ਨਹੀਂ ਜੀ ਜੀ ਬਿਲਕੁਲ ਬਿਲਕੁਲ ਮੈਂ ਭੈਣ ਜੀ ਮੈਂ ਇੱਕ ਇਹ ਪੁੱਛ ਰਿਹਾ ਸਿੰਪਲ ਸਿੰਪਲ ਹਾਂਜੀ ਮੈਂ ਸਿੰਪਲ ਪੁੱਛ ਰਿਹਾ ਕਿ ਤੁਸੀਂ ਵੀ ਕਬੀਲਦਾਰ ਹੋ ਮੰਨ ਲਓ ਆਪਣੀ ਫਸਲ ਜਾਂ ਆਪਣੀ ਤਨਖਾਹ 5-7-10 ਲੱਖ ਰੁਪਏ ਮਹੀਨਾ ਫਸਲ ਤੇ ਤਨਖਾਹ ਪਾ ਕੇ ਆਪਾਂ ਬਾਹਰ ਵਾਦੇ ਘਰ ਚ ਖਰਚੇ ਆਪਾਂ 20 ਲੱਖ ਦੇ 50 ਲੱਖ ਦੇ ਕਰ ਲਾਂਗੇ ਤੇ ਆਪਾਂ ਕਿੱਦਾਂ ਪੂਰੇ ਆਵਾਂਗੇ ਮੈਂ ਉਹ ਤੇ ਆ ਰਿਹਾ ਦੇਖੋ ਹਾਂਜੀ ਮੇਰੀ ਮੈਂ ਤੁਹਾਨੂੰ ਮੁੱਦੇ ਤੇ ਆ ਰਹੀ ਹਾਂ ਜੀ ਜੀ ਤੁਸੀਂ ਕਹਿ ਰਹੇ ਮੈਂ ਤੁਹਾਨੂੰ ਉਹ ਗੱਲ ਜਿਹੜੀ ਤੁਸੀਂ ਕਰਨੀ ਮੈਂ ਕਰ ਰਹੀ ਸੀ ਜੀ ਜਦੋਂ ਤੱਕ ਘਰ ਦਾ ਮੁਖੀ ਆਪਦੀ ਸੋਚ ਆਪਦੀ ਜਿਹੜੀ ਜ਼ਰੂਰਤ ਆ ਹਾਂਜੀ ਉਹਨੂੰ ਘਟਾਊਗਾ ਨਹੀਂ ਮੈਂ ਰੋਟੀ ਦੀ ਜ਼ਰੂਰਤ ਨਹੀਂ ਘਟਾਉਂਦੀ ਜੀ ਜੀ ਠੀਕ ਹੈ ਜਦੋਂ ਤੱਕ ਆਪਣੇ ਤੁਹਾਨੂੰ ਪਤਾ ਮੁੱਖ ਮੰਤਰੀ ਸਾਹਿਬ ਨਾਲ ਓਐਸਡੀ ਕਿੰਨੇ ਚੱਲਦੇ 18 ਓਐਸਡੀਆਂ ਦੀ ਤਨਖਾਹ ਕਿੰਨੀ ਹੈ 1.5 ਲੱਖ ਤੋਂ ਉੱਪਰ ਉਹਨਾਂ ਦਾ ਖਰਚਾ ਕਿੰਨਾ ਠੀਕ ਹੈ ਇਕੱਲੇ ਹਰ ਮੰਤਰੀ ਨਾਲ 10 ਤੋਂ 15 ਜਦੋਂ ਸਾਡੇ ਕੋਲ ਪ੍ਰਿੰਸੀਪਲ ਸੈਕਟਰੀ ਬੈਠੇ ਆ ਜੀ ਤੇ ਅਸੀਂ ਜਦੋਂ ਤੱਕ ਮੰਤਰੀ ਮੁੱਖ ਮੰਤਰੀ ਆਪਦੀਆਂ ਜਿਹੜੀਆਂ ਜ਼ਰੂਰਤਾਂ ਨਹੀਂ ਘਟਾਉਣਗੇ ਜਦੋਂ ਤੱਕ ਪੁਲਿਸ ਦੀ ਫੋਰਸ ਪੁਲਿਸ ਦੀ ਮਦਦ ਲਈ ਨਹੀਂ ਉਤਰੇਗੀ ਜਦ ਉਦੋਂ ਤੱਕ ਜੇ ਆਪਾਂ ਗੱਲ ਕਰੀਏ ਪਿੱਛੇ ਜੇ ਅਕਾਲੀ ਦਲ ਨੇ ਤੁਸੀਂ ਫਿਰ ਉਹੀ ਗੱਲ ਕਹੋਗੇ ਮੈਂ ਪਾਰਟੀ ਦੀ ਗੱਲ ਨਹੀਂ ਕਰ ਰਹੀ ਮੈਂ ਲੌਜਿਕ ਦੀ ਗੱਲ ਨਾਲ ਚੱਲਾਂਗੀ ਜੀ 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 ਅਕਾਲੀ ਦਲ ਨੇ ਪਿੱਛੇ ਜੇ ਆਪਦਾ ਮੈਨੀਫੈਸਟੋ ਦਿੱਤਾ 14-31 ਪ੍ਰੋਗਰਾਮ ਦਿੱਤਾ ਜੀ ਠੀਕ ਹੈ ਉਹ ਕਹਿੰਦੇ ਵੀ 400 ਯੂਨਿਟ ਫ੍ਰੀ ਦੇਵਾਂਗੇ ਉਹ ਦੇ ਸਕਦੇ ਠੀਕ ਹੈ ਉਹਨਾਂ ਨੇ ਜੇ ਸੋਚਿਆ ਉਹ ਕਰਨਗੇ ਪਰ ਸਮੱਸਿਆ ਇਹ ਆ ਜਿਹੜੇ ਪੰਜਾਬ ਦੇ 3 ਰੋਗ ਆ ਅੱਜ ਦੀ ਤਰੀਕ ਦੇ ਵਿੱਚ ਲੈਂਡ ਮਾਫੀਆ ਮਾਫੀਆ ਜਿਹੜੇ ਪੰਜਾਬ ਦੇ ਸਾਡੇ ਬਜਟ ਨੂੰ ਲੀਕ ਕਰਦੇ ਆ ਠੀਕ ਹੈ ਇੰਜੈਕਟ ਨਹੀਂ ਕਰਦੇ ਦੂਸਰੀ ਗੱਲ ਬੇਰੁਜ਼ਗਾਰੀ ਠੀਕ ਹੈ ਵੀ ਇਹਨਾਂ ਦੋਨਾਂ ਦੀ ਜੜ ਨਸ਼ਾ ਜੀ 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 ਨਸ਼ਾ ਤੇ ਇੱਕ ਮੁੱਦਾ ਜਿਹਨੂੰ ਮੈਂ ਮੁੱਦਾ ਨਹੀਂ ਕਹਿੰਦੀ ਹੁੰਦੀ ਜਿਹਨੂੰ ਮੈਂ ਗੁਨਾਹ ਕਹਿੰਦੀ ਹੁੰਦੀ ਮੇਰੀ ਨਗਾ ਚੋ ਗੁਨਾਹ ਉਹ ਨਾਨਕ ਨਾਮ ਲੇਵਾ ਸੰਗਤ ਨਾਲ ਕੀਤਾ ਗਿਆ ਗੁਨਾਹ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੇ ਧਾਰ ਧਾਰ ਕਰਨ ਉਹਨੇ ਇਹ ਕੋਈ ਮੁੱਦਾ ਨਹੀਂ ਹੈ ਵੀ ਹਰ ਵਾਰੀ ਵੋਟਾਂ ਦੇ ਵਿੱਚ ਇਹ ਮੁੱਦਾ ਡਿਸਕਸ ਕੀਤਾ ਜਾਵੇ ਇਹ ਗੁਨਾਹ ਆ ਕਤਲ ਦੀ ਸਜ਼ਾ 302 ਦਾ ਪਰਚਾ ਹੋਰ ਕੁਛ ਨਹੀਂ ਠੀਕ ਹੈ ਇਹ ਚਾਰਾਂ ਦੀ ਕਿਤੇ ਗੱਲ ਨਹੀਂ ਹੋ ਰਹੀ ਜਦੋਂ ਤੱਕ ਤੁਸੀਂ ਬਿਲਕੁਲ ਸਹੀ ਕਿਹਾ ਵੀ ਤੁਸੀਂ 2,96,000 ਕਰੋੜ ਦੇ ਕਰਜ਼ੇ ਤੋਂ ਬਾਅਦ ਆਪਾਂ ਪੂਰਾ ਕਿੱਥੋਂ ਕਰਾਂਗੇ ਜੀ ਮੈਂ ਜਿਹੜੀ ਟੀਚਰ ਰਹੀ ਹਾਂ ਇਕਨੋਮਿਕਸ ਦੀ ਰਹੀ ਹਾਂ ਜੀ ਮੇਰੀ ਇਕਨੋਮੀ ਮੇਰਾ ਸਬਜੈਕਟ ਰਹੇ ਠੀਕ ਹੈ ਇਕਨੋਮੀ ਦੇ ਵਿੱਚ ਇੱਕੋ ਹੀ ਗੱਲ ਸਮਝਾਈ ਜਾਂਦੀ ਆ ਬਈ ਦੇਰ ਇਜ਼ ਏ ਸਰਕੂਲਰ ਫਲੋ ਆਫ ਇਨਕਮ ਹਾਊਸ ਹੋਲਡ ਇੰਡਸਟਰੀ ਐਂਡ ਐਗਰੀਕਲਚਰ ਸੈਕਟਰ ਜੀ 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 ਤਿੰਨਾਂ ਚ ਘੁੰਮਣੀ ਠੀਕ ਹੈ ਹੁਣ ਜਦੋਂ ਤੱਕ ਲੀਕੇਜ ਹੈ ਲੀਕੇਜ ਆ ਤੁਸੀਂ ਇੰਜੈਕਟ ਕਿਸੇ ਚੀਜ਼ ਨੂੰ ਨਹੀਂ ਕਰ ਸਕਦੇ ਰਾਈਟ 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 ਲੀਕੇਜ ਆ ਮਾਫੀਆ ਦੀ ਜੀ ਜਿਹੜੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਮਾਫੀਆ ਦੀਆਂ ਖੱਡਾਂ ਚੈੱਕ ਕਰਦੇ ਫਿਰਦੇ ਸੀ ਉਹਨਾਂ ਨੇ ਆਪਦੇ ਮੁੱਦੇ 'ਚ ਖੱਡਾਂ ਦੀ ਤਾਂ ਗੱਲ ਹੀ ਨਹੀਂ ਕੀਤੀ ਜੀ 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 ਭੈਣ ਜੀ ਆਪਣੇ ਨਾਲ ਨਾ ਕਾਲਰ ਵੀ ਬਹੁਤ ਜੁੜ ਗਏ ਆ ਪਰ ਆਪਾਂ ਨੂੰ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ ਆਪਾਂ ਇੱਥੋਂ ਹੀ ਫੇਰ ਸ਼ੁਰੂ ਕਰਾਂਗੇ ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਮਾਣਯੋਗ ਸਰਬਜੀਤ ਕੌਰ ਮਾਣੂਕੇ ਜਿਹੜੇ ਕਿ ਸਿਟਿੰਗ MLA ਜਗਰਾਉਂ ਤੋਂ ਨੇ ਬਹੁਤ ਸੋਹਣਾ ਲੈਬਰੇਟ ਕਰ ਰਹੇ ਆ ਆਪਦੇ ਮੁੱਦਿਆਂ ਦੇ ਉੱਤੇ ਅਤੇ ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ ਇੱਦਾਂ ਬਣੇ ਰਹੋ ਜਸ ਪੰਜਾਬੀ 'ਤੇ ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ ਦੇ ਮੰਚ ਤੋਂ ਦਰਸ਼ਕੋ ਬਹੁਤ ਸੋਹਣਾ ਲੈਬਰੇਟ ਕਰਨੇ ਸਾਡੇ ਨਾਲ ਜੁੜੇ ਹੋਏ ਨੇ ਮਾਣਯੋਗ ਸਰਬਜੀਤ ਕੌਰ ਮਾਣੂਕੇ ਜਿਹੜੇ ਕਿ ਜਗਰਾਉਂ ਤੋਂ ਸਿਟਿੰਗ MLA ਨੇ ਭੈਣ ਜੀ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਕਿ ਅਸੀਂ ਜਿਹੜਾ ਇੰਜੈਕਟ ਨਹੀਂ ਹੋ ਰਿਹਾ ਸਿਰਫ ਲੀਕੇਜ ਹੋ ਰਹੀ ਹੈ ਉੱਥੋਂ ਤੁਸੀਂ ਦੁਬਾਰਾ ਸ਼ੁਰੂ ਕਰੋ ਅਤੇ ਉਸ ਤੋਂ ਬਾਅਦ ਮੇਰਾ ਜਿਹੜਾ ਹੈਗਾ ਕੁਐਸਚਨ ਬਿਜਲੀ ਸਮਝੌਤਾ ਜੀ ਮੈਂ ਤੁਹਾਨੂੰ ਇਸੇ ਤੇ ਗੱਲ ਕਰਦੀ ਹਾਂ ਜੀ ਜੀ ਜਦੋਂ ਨਵਜੋਤ ਸਿੰਘ ਸਿੱਧੂ ਮਿਨਿਸਟਰ ਸੀ ਜੀ ਜਦੋਂ ਸਿੱਧੂ ਸਾਹਿਬ ਮਿਨਿਸਟਰ ਸੀ ਤੇ ਇਹਨਾਂ ਨੇ ਇੱਕ ਸਰਕਾਰ ਨੂੰ ਪ੍ਰਪੋਜ਼ਲ ਦਿੱਤਾ ਸੀ ਜੀ ਜਿਹਨੂੰ ਸਾਡੀ ਪਾਰਟੀ ਨੇ ਹਮਾਇਤ ਕੀਤੀ ਸੀ ਇਸ ਵਿੱਚ ਜੀ ਇਹ ਕਹਿੰਦੇ ਸੀ ਮੇਕ ਅ ਲਿਕਰ ਕਾਰਪੋਰੇਸ਼ਨ ਲਿਕਰ ਕਾਰਪੋਰੇਸ਼ਨ ਬਣਾਓ ਜਿਹਦੇ ਨਾਲ 2 ਲੱਖ ਬੱਚਿਆਂ ਨੂੰ ਰੋਜ਼ਗਾਰ ਮਿਲ ਜਾਏਗਾ ਤੇ ਜਿਹਦੇ ਨਾਲ ਨਕਲੀ ਸ਼ਰਾਬ ਦਾ ਸਾਰਾ ਜਿਹੜਾ ਪੌੜਾ ਪਿਆ ਹੁੰਦਾ ਲੋਕ ਮਰਦੇ ਆ ਜ਼ਹਿਰੀਲੀ ਸ਼ਰਾਬ ਕੱਟੇ ਥੋੜਾ ਜਿਹਾ ਇੱਥੇ ਲੱਗ ਜਾਏਗਾ ਤੇ ਤੁਹਾਨੂੰ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦੀ ਹਾਂ ਇੱਥੇ ਜੀ ਛੋਟੀ ਜਿਹੀ ਐਗਜ਼ਾਮਪਲ ਦਊਂਗੀ ਤੇਲੰਗਾਨਾ ਤੇਲੰਗਾਨਾ ਸਾਡੇ ਤੋਂ ਬਾਅਦ ਚ ਬਣੇ ਸਾਡੇ ਤੋਂ ਬਾਅਦ ਚ
ਉੱਥੇ ਜਦੋਂ ਬਣਿਆ ਲੀਕਰ ਕਾਰਪੋਰੇਸ਼ਨ, 1 ਲੱਖ ਕੁਛ ਹਜ਼ਾਰ ਬੋਤਲ ਉੱਥੇ ਕੰਜ਼ਮਪਸ਼ਨ ਕਰਦੇ, ਕੰਜ਼ਿਊਮ ਕਰਦੇ ਆ। ਉਹਨਾਂ ਦੀ ਇਨਕਮ 10 ਹਜ਼ਾਰ ਕਰੋੜ ਤੋਂ ਵੱਧ ਕੇ 30 ਹਜ਼ਾਰ ਕਰੋੜ ਹੋ ਗਈ ਸਲਾਨਾ ਸਲਾਨਾ ਜੀ। ਰਾਈਟ। ਸਾਡੇ ਜਿਹੜੀ ਲੀਕਰ ਕਾਰਪੋਰੇਸ਼ਨ ਹੈ, ਸਾਡੇ ਸਾਡੇ ਜਿਹੜੀ ਸ਼ਰਾਬ ਦੀ ਕੰਜ਼ਮਪਸ਼ਨ ਹੈ ਉਹ ਤੋਂ ਵੱਧ ਹੈ, ਉਹ ਤੋਂ ਵੱਧ ਹੈ ਸਾਡੇ ਪੰਜਾਬ ਦੇ ਵਿੱਚ ਜੀ ਜੀ। ਤੇ ਸਾਡੀ ਆਮਦਨ ਕਿੰਨੀ ਹੈ? ਪਹਿਲਾਂ 5500 ਕਰੋੜ ਸੀ, ਹੁਣ 4500 ਕਰੋੜ, ਈਵਨ 1000 ਕਰੋੜ ਹੋਰ ਘਟ ਗਈ। 1000 ਕਰੋੜ ਸਾਡੀ ਲੋਕਡਾਊਨ ਦੇ ਵਿੱਚ ਜਦੋਂ ਅਸੀਂ ਸਰਕਾਰ ਨੂੰ ਕਿਹਾ, ਸਰਕਾਰ ਪੱਬਾ ਭਾਰ ਸੀ ਜੀ ਜੀ, ਵੀ ਛੇਤੀ ਸਾਨੂੰ ਭਾਵੇਂ ਬਾਕੀ ਕੁਛ ਖੋਲਣ ਦੀ ਇਜਾਜ਼ਤ ਦਿਓ ਚਾਹੇ ਨਾ ਦਿਓ, ਪਰ ਸ਼ਰਾਬ ਜ਼ਰੂਰ ਖੋਲੋ। ਉਦੋਂ ਸਾਡੀ 1000 ਕਰੋੜ ਹੋਰ ਘਟ ਗਈ। ਜਦੋਂ ਸਾਡਾ ਗੁਆਂਢੀ ਸੂਬਾ ਤੇਲੰਗਾਨਾ, ਸਾਡੀ ਇੱਕ ਸਟੇਟ ਪੰਜਾਬ ਦੀ, ਇੰਡੀਆ ਦੀ, 10 ਹਜ਼ਾਰ ਤੋਂ 30 ਹਜ਼ਾਰ ਕਰੋੜ ਲੈ ਗਈ। ਮੈਂ ਭੈਣ ਜੀ ਦੱਸਦਾ, ਉਹ ਆਂਧਰਾ ਤੁਹਾਡਾ ਹੋਇਆ ਸਾਊਥ ਦੇ ਵਿੱਚ, ਆਪਣਾ ਗੁਆਂਢੀ ਨਹੀਂ ਆਪਣੇ। ਹਾਂਜੀ ਸੌਰੀ। ਹਾਂਜੀ ਜੀ, ਉਧਰ ਉਧਰ ਮੈਂ ਤਾਂ ਪੰਜਾਬ ਦਾ, ਭਾਰਤ ਦਾ ਕਹਿੰਦੇ, ਗੁਆਂਢੀ ਤੇ ਗੱਲ ਕਰਕੇ ਮੈਂ ਦੂਜੇ। ਸੌਰੀ, ਕੋਈ ਗੱਲ ਨਹੀਂ। ਹਾਂਜੀ ਉਧਰ ਦੇਖੋ, ਹਨਾ, ਇਹ ਤਾਂ ਸਾਡੇ ਹੀ ਭਾਰਤ ਦਾ ਇੱਕ ਸੂਬਾ ਜੀ। ਤੇ ਦੂਜੀ ਗੱਲ ਇਹ ਕਹਿਣੀ ਹੈ ਮੈਂ, ਜਦੋਂ ਉਹਨਾਂ ਨੇ ਇਹ ਤੇ ਪ੍ਰਪੋਜ਼ਲ ਲਿਆਂਦਾ ਲਿਕਰ ਕਾਰਪੋਰੇਸ਼ਨ ਦਾ, ਬਈ 2 ਲੱਖ ਬੱਚਿਆਂ ਨੂੰ ਰੁਜ਼ਗਾਰ ਮਿਲੂ, ਸਾਡਾ ਇੱਥੇ ਆਮਦਨ ਵਧੂਗੀ, ਆਪਾਂ ਨੂੰ ਇਸ ਚੀਜ਼ ਵੱਲ ਤੁਰਨਾ ਚਾਹੀਦਾ। ਠੀਕ ਹੈ। ਉਸ ਟਾਈਮ ਕੈਪਟਨ ਸਾਹਿਬ ਟੋਟਲੀ ਰਿਜੈਕਟ। ਹੁਣ ਤਾਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਵੀ ਹੈ ਜੀ, 2/3 ਮੈਜੋਰਿਟੀ ਵੀ ਹੈ ਉਹਨਾਂ ਕੋਲੇ ਕੈਬਨਿਟ ਦੀ, ਐਮਐਲਏ ਦੀ ਮੈਜੋਰਿਟੀ ਵੀ ਹੈ, ਹੁਣ ਉਹ ਇਹ ਪ੍ਰਪੋਜ਼ਲ ਲੈ ਆਉਣ। ਭੈਣ ਜੀ ਤੁਸੀਂ ਬਹੁਤ ਚੰਗਾ ਕੀਤਾ, ਲੋਕਾਂ ਦੇ ਦਿਲਾਂ ਦੇ ਵਿੱਚ ਵੀ ਇਹੀ ਹੈ, ਪਰ ਆਪਾਂ ਨੂੰ ਇਹ ਸੋਚਣਾ ਪਊਗਾ ਕਿ ਜਿਹੜੇ ਨਵਜੋਤ ਸਿੰਘ ਸਿੱਧੂ ਆ ਉਹਨਾਂ ਕੋਲ ਪਾਰਟੀ ਦੀ ਪਾਵਰ ਹੈ, ਜਿਹੜੀ ਐਡਮਿਨਿਸਟ੍ਰੇਸ਼ਨ ਦੀ ਪਾਵਰ ਹੈ ਉਹ ਕੈਪਟਨ ਸਾਹਿਬ ਕੋਲ ਆ, ਔਰ ਰੱਬ ਕਰੇ ਕਿ ਉਹ ਰਲ ਕੇ ਕੰਮ ਕਰਕੇ ਆ ਚੀਜ਼ ਕਰ ਲੈਣ, ਅਸੀਂ ਕਹਿੰਦੇ ਵੀ ਹੋ ਜਾਵੇ। ਮੇਰੀ ਗੱਲ ਇੱਕ ਸੁਣੋ, ਮੇਰੀ ਗੱਲ ਸੁਣੋ। ਹਾਂਜੀ, ਹੀ ਇਜ਼ ਐਮਐਲਏ ਜੀ, ਲੈਜਿਸਲੇਟਰ ਪਾਵਰ ਇਜ਼ ਮੋਰ ਜੀ ਜੀ ਠੀਕ ਹੈ ਜੀ, 62 ਐਮਐਲਏ ਲੈ ਕੇ ਚੱਲਦੇ ਆ ਜੀ, 62 ਐਮਐਲਏ ਦੀ ਪਾਵਰ ਹੈਗੀ ਹੈ। ਹਾਂਜੀ, ਟੋਟਲ 80, ਟੋਟਲ 80 ਐਮਐਲਏ ਆ। ਹਾਂਜੀ, 18 ਸਾਈਡ ਤੇ ਰਹਿ ਗਏ। ਹਾਂਜੀ ਹਾਂਜੀ, 2/3 ਮੈਜੋਰਿਟੀ ਆਫ ਕੈਬਨਿਟ ਇਜ਼ ਦੇਅਰ। ਠੀਕ ਹੈ ਜੀ ਜੀ, ਕੈਬਨਿਟ ਦੀ ਮੀਟਿੰਗ ਦੇ ਵਿੱਚ ਕੋਈ ਵੀ ਮਤਾ ਆਉਣਾ ਹੋਵੇ ਸਭ ਤੋਂ ਪਹਿਲਾਂ ਕੈਬਨਿਟ ਦੀ ਮੀਟਿੰਗ ਚ ਹੋਣਾ ਜੀ ਜੀ। ਠੀਕ ਹੈ, ਉਹ ਆਪਦੇ ਫਰੈਂਡਲੀ ਕੈਬਨਿਟ ਮੰਤਰੀਆਂ ਨੂੰ ਤਾਂ ਕਹਿ ਸਕਦੇ ਵੀ ਇਹਨੂੰ ਮਤੇ ਨੂੰ ਅੱਜ ਤੁਸੀਂ ਬੈਠ ਕੇ ਉੱਤੇ ਡਿਸਕਸ ਕਰਿਓ। ਬਿਲਕੁਲ ਜੀ ਬਿਲਕੁਲ, ਆਪਾਂ ਉਮੀਦ ਕਰ ਸਕਦੇ ਹਾਂ, ਆਪਾਂ ਉਮੀਦ ਕਰ ਸਕਦੇ ਹਾਂ। ਠੀਕ ਹੈ ਨਾ। ਹਾਂਜੀ, ਦੇਖੋ ਅੱਗੇ ਆਪਾਂ ਦੋਨੇ ਬੈਠੇ ਹਾਂ ਜੀ। ਹਾਂਜੀ, ਆਪਾਂ ਦੋਨੇ ਬੈਠੇ ਹਾਂ, ਤੁਸੀਂ ਮੇਰੇ ਤੋਂ ਇਹ ਆਸ ਰੱਖ ਸਕਦੇ ਹੋ ਭੈਣ ਜੀ। ਹੁਣ ਮੈਨੂੰ ਲੋਕ ਕਹਿੰਦੇ ਭੈਣ ਜੀ ਵੀ ਵਿਧਾਨ ਸਭਾ ਦੇ ਵਿੱਚ ਤੁਸੀਂ ਮੁੱਦਾ ਚੱਕਣਾ ਜੀ, ਮੈਂ ਮੁੱਦਾ ਉਹ ਚੱਕਦੀ ਹਾਂ, ਮੈਂ ਲੋਕਾਂ ਦੀ ਆਵਾਜ਼ ਬਣ ਕੇ ਜਾ ਰਹੀ ਹਾਂ, ਮੈਂ ਲੋਕਾਂ ਦੀ ਆਵਾਜ਼ ਬਣ ਰਹੀ ਹਾਂ ਜੀ ਜੀ ਜੀ। ਹੁਣ ਉਸ ਮੁੱਦੇ ਨੇ ਅੱਗੋਂ ਕਿੰਨਾ ਉਹਨੇ ਇਫੈਕਟਿਵ ਜਾਣਾ, ਅਸੀਂ ਮੰਤਰੀਆਂ ਨੂੰ ਮਿਲਦੇ ਹਾਂ, ਫਿਰ ਉਦੋਂ ਆਫੀਸਰਸ ਨੂੰ ਮਿਲਦੇ ਹਾਂ ਜਦੋਂ ਪਤਾ ਵੀ ਇਹ ਕੰਮ ਕਰਵਾਉਣਾ ਤੇ ਕਰਵਾ ਕੇ ਰਹਿਣਾ। ਠੀਕ ਹੈ, ਜੇ ਉਹ ਮੀਟਿੰਗ ਕਰਨ ਵੀ ਭਾਈ ਕੱਲ ਨੂੰ ਤੁਹਾਡੀ ਕੈਬਨਿਟ ਮੀਟਿੰਗ ਹੋ ਰਹੀ ਹੈ, ਯੂ ਆਰ ਪਾਰਟ ਆਫ ਮੀ, ਤੇ ਤੁਸੀਂ ਸਭ ਤੋਂ ਪਹਿਲਾਂ ਇੱਥੇ ਇਹ ਆਵਾਜ਼ ਕਰ ਦਿਓ ਇਕੱਠੀ ਜੀ ਜੀ। ਤੇ ਜਿਹੜੇ ਐਮਐਲਏ ਵਿਧਾਨ ਸਭਾ ਦੇ ਵਿੱਚ ਜਦੋਂ ਉਹ ਮਤਾ ਆਏਗਾ, ਬਾਅਦ ਦੇ ਬਾਅਦ ਐਮਐਲਏ ਨੂੰ ਪਾਸ ਕਰ ਦੇ। ਆਪਾਂ ਆਪਾਂ ਆ ਗੱਲਾਂ ਕਰਦੇ ਆ ਤੇ ਤੁਸੀਂ ਵੀ ਚੱਕਿਓ, ਤੁਸੀਂ ਡਿਪਟੀ ਲੀਡਰ ਵੀ ਹੋ, ਇਕੱਲੇ ਐਮਐਲਏ ਨਹੀਂ ਤੇ। ਹਾਂਜੀ ਹਾਂ, ਮੈਂ ਅਗਲੇ ਮੁੱਦੇ ਤੇ ਆਉਣਾ, ਜਿੱਦਾਂ ਤੁਸੀਂ ਡਿਪਟੀ ਲੀਡਰ ਹੋ, ਜੇ ਕੋਈ ਆਪਣਾ ਸੈਸ਼ਨ ਬੁਲਾਇਆ ਜਾਂਦਾ ਵਿਧਾਨ ਸਭਾ ਦੇ ਵਿੱਚ, ਭੈਣ ਜੀ ਜਿਹੜਾ ਕੱਲ ਚਲਾ ਗਿਆ ਉਹਨੇ ਵਾਪਸ ਨਹੀਂ ਆਉਣਾ, ਜਿਹੜੇ ਸਮਝੌਤੇ ਬਿਜਲੀ ਦੇ ਪਹਿਲੇ ਵਾਲੀ ਗੌਰਮੈਂਟ ਕਰਕੇ ਗਈ ਸੀਗੀ ਉਹਨਾਂ ਦੇ ਵਿੱਚ ਕਾਫੀ ਲੂਪ ਹੋਲ ਨੇ, ਕਿ ਉਹ ਤਾਂ ਇੱਦਾਂ ਕਿ ਪ੍ਰਚੂਨ ਦੀ ਦੁਕਾਨ ਵਾਲੇ ਨੇ, ਆਪਾਂ ਕਰ ਲਿਆ ਵੀ ਤੇਰੇ ਤੋਂ ਸੌਦਾ ਲਈਏ ਜਾਂ ਨਾ ਲਈਏ, ਪਰ ਤੈਨੂੰ ਅਸੀਂ ਇੰਨੇ ਪੈਸੇ ਦੇਣੇ ਹੀ ਦੇਣੇ। ਆਹ ਗੌਰਮੈਂਟ ਦੇ 4-4.5 ਸਾਲ ਨਿਕਲ ਗਏ, ਆਪਾਂ ਇਹਨਾਂ ਨੂੰ ਵੀ ਦੁਬਾਰਾ ਰਿਪੀਟ ਕਰੀਏ ਉਹਦਾ ਵੀ ਕੋਈ ਫਾਇਦਾ ਨਹੀਂ, ਨਹੀਂ ਹੋਇਆ, ਪਰ ਹੁਣ ਜਦੋਂ ਸੈਸ਼ਨ ਆਇਆ ਉਹਦੇ ਉੱਤੇ ਤੁਸੀਂ ਗੱਲ ਜ਼ਰੂਰ ਕਰਿਓ, ਨਹੀਂ ਤਾਂ ਇਹ ਸਿੱਧੀ ਚਿੱਟੇ ਹੱਥੀ ਬੰਨੇ ਲੁੱਟ ਸਿੱਧੀ ਹੋ ਰਹੀ ਪੰਜਾਬ ਦੀ। ਇਹ ਤੁਸੀਂ ਜੀ, ਮੈਂ ਹੁਣ ਇੱਥੇ ਗੱਲ ਕਰਨਾ ਚਾਹੁੰਦੀ ਹਾਂ ਜੀ ਜੀ, ਅਸੀਂ ਪੰਜਾਬ ਵਿਧਾਨ ਸਭਾ ਦੇ ਪਹਿਲੇ ਸੈਸ਼ਨ ਦੇ ਵਿੱਚ ਕੈਪਟਨ ਸਾਹਿਬ ਨੂੰ ਕਿਹਾ ਸੀ, ਔਨ ਰਿਕਾਰਡ ਪਿਆ ਸਾਡੇ ਉਸ ਟਾਈਮ ਲੀਡਰ ਆਫ ਆਪੋਜੀਸ਼ਨ ਫੁਲਕਾ ਜੀ, ਕੈਪਟਨ ਸਾਹਿਬ ਨੂੰ ਕਿਹਾ ਵੀ ਇੱਕ ਦਿਨ ਦਾ ਬਾਕੀ ਸਾਰਾ ਕੁਝ ਛੱਡ ਦਿਓ, ਇੱਕ ਦਿਨ ਦਾ ਸੈਸ਼ਨ ਬਿਜਲੀ ਸਮਝੌਤੇ ਤੇ ਬੁਲਾਓ ਜੀ, ਆਫੀਸਰਸ ਨਾਲ ਬੁਲਾਓ, ਆਪਾਂ ਦੇਖੀਏ ਬੈਠ ਕੇ ਵੀ ਇਸ ਚੀਜ਼ ਨੂੰ ਕਿਵੇਂ ਸੋਲਵ ਹੋ ਸਕਦਾ, ਕਿਉਂਕਿ ਪੰਜਾਬ ਦੀ ਦੁੱਖ ਦੀ ਰਾਤ ਹੈ। ਕੈਪਟਨ ਸਾਹਿਬ ਕਹਿੰਦੇ ਮੈਂ ਵਾਈਟ ਪੇਪਰ ਲੈ ਕੇ ਆਉਣਾ ਜਿਹਦੇ ਚ ਮੇਰੀ ਟੀਮ ਕੰਮ ਕਰ ਰਹੀ ਹੈ। ਠੀਕ ਹੈ,
ਵੀ ਸਮਝੌਤੇ ਦੀ ਸੈਸ਼ਨ ਦੀ ਕੋਈ ਜ਼ਰੂਰਤ ਨਹੀਂ, ਪਰ ਮੇਰੀ ਟੀਮ ਕੰਮ ਕਰ ਰਹੀ। ਜੀ ਨੈਕਸਟ ਸੈਸ਼ਨ ਆ ਗਿਆ, ਅਸੀਂ ਪੁੱਛਿਆ ਵੀ ਕੈਪਟਨ ਸਾਹਿਬ ਤੁਸੀਂ ਇਹ ਦੱਸੋ ਹੁਣ ਸਾਨੂੰ ਵੀ ਤੁਹਾਡੀ ਟੀਮ ਦੀ ਕਾਰਵਾਈ ਕਿੱਥੇ ਤੱਕ ਪਹੁੰਚ। ਠੀਕ ਹੈ ਵੀ ਟੀਮ ਕੰਮ ਕਰ ਰਹੀ ਹੈ ਬਿਜਲੀ ਸਮਝੌਤੇ ਰੱਦ ਕਰਨ ਲਈ, ਰਾਈਟ? ਟੀਮ ਕੰਮ ਕਰੂਗੀ ਵੀ ਜੀ ਹਾਊ ਜੀ ਟੂ ਜੀ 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 ਰਿਐਕਟ ਔਨ ਦੀਜ਼ ਐਗਰੀਮੈਂਟਸ। ਠੀਕ ਹੈ ਜੀ, ਟੀਮ ਕੰਮ ਕਰੂਗੀ, ਬਟ ਤੁਸੀਂ ਜਦ ਤੱਕ ਤੁਹਾਡੀ ਟੀਮ ਕੰਮ ਕਰਦੀ ਆ ਤੁਸੀਂ ਇਹਨਾਂ ਕੰਪਨੀਆਂ ਦਾ ਇੰਟਰਨਲ ਆਡਿਟ ਤਾਂ ਕਰਵਾ ਲਓ, ਰਾਈਟ? ਇੰਟਰਨਲ ਇੰਟਰਨਲ ਆਡਿਟ ਤਾਂ ਕਰਵਾ ਲਓ ਵੀ ਜਿਹੜੀਆਂ ਇਹ ਕੰਪਨੀਆਂ ਕਹਿ ਰਹੀਆਂ ਡਿਊ ਟੂ ਪੰਜਾਬ ਐਗਰੀਮੈਂਟਸ ਵੀ ਆਰ ਫੇਸਿੰਗ ਸਮ ਲਾਸ, ਵੀ ਆਰ ਸਫਰਿੰਗ ਸਮ ਲਾਸ ਕੰਡੀਸ਼ਨ, ਤੁਸੀਂ ਐਟਲੀਸਟ ਉਹ ਤੁਹਾਡੇ ਬਸ ਚ ਉਹ ਤਾਂ ਸ਼ੁਰੂ ਕਰਾ ਦਿਓ ਜਦ ਤੱਕ ਕਿਸੇ ਨਾ ਕਿਸੇ ਤਰ੍ਹਾਂ ਤੋਂ ਇਹਨੂੰ ਨੱਥ ਪਾਈ ਜਾ ਸਕੇ। ਜੀ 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 ਬਟ ਕੈਪਟਨ ਸਾਹਿਬ ਹਰ ਵਾਰੀ ਸੈਸ਼ਨ ਦੇ ਵਿੱਚ ਲਾਸਟ ਸੈਸ਼ਨ ਤੋਂ ਪਹਿਲਾਂ ਤੱਕ, ਲਾਸਟ ਸੈਸ਼ਨ ਤਾਂ ਅਸੀਂ ਸਾਫ਼ ਹੀ ਕਹਿਤਾ ਸੀ, ਹਰ ਵਾਰੀ ਇੱਕ ਬੁਕਲੈਟ ਜੀ ਆਪਣੇ ਇੱਥੇ ਪਾ ਕੇ ਲੈ ਆਉਂਦੇ ਸੀ। ਠੀਕ ਹੈ, ਬੁਕਲੈਟ ਪਾ ਕੇ ਮੈਨੂੰ ਦੇਖੋ ਜੀ ਮੇਰਾ ਤਿਆਰ ਹੋ ਰਿਹਾ ਵਾਈਟ ਪੇਪਰ। ਲਾਸਟ ਟਾਈਮ ਅਸੀਂ ਇਹ ਕਹਿਤਾ ਵੀ ਵਾਈਟ ਪੇਪਰ ਤਾਂ ਇਸ ਕੰਮ ਲਈ ਹੁੰਦਾ ਵੀ ਤੁਹਾਨੂੰ ਪਤਾ ਲੱਗ ਜੇ ਵੀ ਕਿਹਦੀ ਕਰਕੇ ਨੁਕਸਾਨ ਹੋਇਆ। ਠੀਕ ਹੈ, ਵਾਈਟ ਹੁਣ ਤਾਂ ਪੰਜਾਬ ਦਾ ਬੱਚਾ ਬੱਚਾ ਜਾਣਦਾ। ਜੀ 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 ਬਈ ਬਿਜਲੀ ਸਮਝੌਤੇ ਰੱਦ ਕਰਨਾ ਸਾਡੀ ਮਜਬੂਰੀ ਆ, ਸਾਡੀ ਜ਼ਰੂਰਤ ਹੈ। ਜੀ ਤੁਸੀਂ ਵਾਈਟ ਪੇਪਰ ਛੱਡੋ, ਤੁਸੀਂ ਸਾਨੂੰ ਇਹ ਦੱਸ ਦਿਓ ਵੀ ਜਿਹੜੀ ਤੁਹਾਡੀ ਟੈਕਨੀਕਲ ਟੀਮ ਇੱਥੇ ਕੰਮ ਕਰ ਰਹੀ ਆ ਉਹ ਕਿੱਥੇ ਤੱਕ ਪਹੁੰਚੀ, ਰਾਈਟ ਰਾਈਟ ਰਾਈਟ, ਕਿੱਥੇ ਤੱਕ ਪਹੁੰਚੀ ਜੀ? ਤੇ ਤੁਸੀਂ ਇਹ ਕਰਨਾ ਵੀ ਚਾਹੁੰਦੇ ਹੋ ਕਿ ਨਹੀਂ ਕਰਨਾ ਚਾਹੁੰਦੇ ਬਿਜਲੀ ਸਮਝੌਤੇ ਰੱਦ? ਦੇਖੋ ਮੇਰੀ ਗੱਲ ਸੁਣੋ ਗੁਲਾਲ ਜੀ, ਜੀ ਜੀ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਤੁਹਾਨੂੰ, ਜਦੋਂ ਤੁਸੀਂ 5 ਰੁਪਏ ਯੂਨਿਟ ਬਿਜਲੀ ਦੇਣ ਦਾ ਵਾਅਦਾ ਕੀਤਾ ਸੀ ਗੁਟਕਾ ਸਾਹਿਬ ਦੀ ਕਸਮ ਖਾ ਕੇ, ਜੀ ਉੱਤੇ ਪਾ ਰਹੇ ਹੋ, ਹਾਂਜੀ ਜੀ, ਇਹ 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 ਤਾਂ ਉਦੋਂ ਸੋਚਣਾ ਚਾਹੀਦਾ ਸੀ ਨਾ ਰੱਦ ਹੋਣਗੇ ਕਿ ਨਹੀਂ ਹੋਣਗੇ, ਰਾਈਟ ਰਾਈਟ? ਇਹ ਤਾਂ ਮਤਲਬ ਤੁਹਾਡੇ ਅੰਦਰੋਂ ਹੀ ਤੁਸੀਂ ਤੁਸੀਂ ਪੰਜਾਬ ਨੂੰ ਧੋਖਾ ਨਹੀਂ ਸੀ ਦੇ ਰਹੇ, ਪੰਜਾਬ ਦੀ ਜਨਤਾ ਨੂੰ ਤੁਸੀਂ ਧੋਖਾ ਦੇ ਰਹੇ, ਤੁਸੀਂ ਉਸ ਸਰਵਉੱਚ ਅਦਾਲਤ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਕਹਿਣ ਦਾ ਮਤਲਬ, ਐਕਸਕਿਊਜ਼ ਮੀ ਭੈਣ ਜੀ, ਤੁਸੀਂ ਇਹ ਕਹਿ ਰਹੇ ਹੋ ਕਿ ਅਸੀਂ ਚੱਕਦੇ ਰਹੇ ਹਾਂ, ਹਰ ਵਾਰ ਚੱਕਦੇ ਰਹੇ ਹਾਂ, ਪਰ ਉਹ ਕਹਿੰਦੇ ਕਿ ਵਾਈਟ ਪੇਪਰ ਆ ਰਿਹਾ, ਟੀਮ ਕੰਮ ਕਰ ਰਹੀ ਹੈ। ਚਲੋ ਜਿਹੜਾ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਸੀਗਾ, ਵਾਈਟ ਪੇਪਰ ਵੀ ਲਿਆਏ ਸੀ। ਹਾਂਜੀ, ਜਿਹੜਾ ਸਾਡੇ ਅਮਨ ਅਰੋੜਾ ਜੀ, ਇੱਕ ਮਿੰਟ, ਹਾਂਜੀ, ਅਮਨ ਅਰੋੜਾ ਜੀ ਤਾਂ ਵਾਈਟ ਪੇਪਰ ਲਿਆਤਾ ਸੀ ਆਮ ਆਦਮੀ ਪਾਰਟੀ ਨੇ, ਅਮਨ ਅਰੋੜਾ ਜੀ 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 ਮਾਣਯੋਗ ਸਰਬਜੀਤ ਕੌਰ ਮਾਣੂ ਕੇ ਆਪਾਂ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ, ਇੱਦਾਂ ਬਣੇ ਰਹੋ ਜਸ ਪੰਜਾਬੀ ਤੇ। ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਮਾਣਯੋਗ ਸਰਬਜੀਤ ਕੌਰ ਮਾਣੂਕੇ, ਜਿਹੜੇ ਕਿ ਸਿਟਿੰਗ MLA ਜਗਰਾਓਂ ਅਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਡਿਪਟੀ ਲੀਡਰ ਵੀ ਨੇ। ਭੈਣ ਜੀ, ਆਪਣੇ ਨਾਲ ਨਾ ਇੱਕ ਕਾਲਰ ਜੁੜ ਗਿਆ, ਡਾਕਟਰ ਇਸ਼ਪਾਲ ਸਿੰਘ ਬਾਜਵਾ ਸ਼ਿਕਾਗੋ ਤੋਂ, ਉਹਨਾਂ ਦੀ ਕਾਲ ਲੈ ਕੇ ਅੱਗੇ ਵੱਧਦੇ ਹਾਂ। ਜੀ ਡਾਕਟਰ ਸਾਹਿਬ, ਤੁਸੀਂ ਔਨ ਏਅਰ ਹੋ ਜੀ, ਭੈਣ ਜੀ ਮਾਣੂਕੇ ਜੀ ਆਪਣੇ ਨਾਲ ਜੁੜੇ ਹੋਏ ਹਾਂ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਗੁਰਲਾਲ ਜੀ। ਜੀ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹਾਂਜੀ, ਔਰ ਮੇਰੇ ਵੱਲੋਂ ਭੈਣ ਜੀ ਸਰਬਜੀਤ ਕੌਰ ਹੋਰਾਂ ਨੂੰ ਵੀ ਸਤਿ ਸ਼੍ਰੀ ਅਕਾਲ। ਮੈਨੂੰ ਜਿਹੜਾ ਬੰਦਾ ਕੋਈ ਗੁਟਕੇ ਗ੍ਰੰਥ ਸਾਹਿਬ ਜਾਂ ਝੂਠੀਆਂ ਸਵਾਂ ਖਾਵੇ, ਮੈਨੂੰ ਉਹ ਤੇ ਵੀ ਬੜਾ ਦੁੱਖ ਹੈ। ਪਰ ਇਹ ਮੁੱਦਿਆਂ ਦੇ ਨਾਲ ਇਹਦਾ ਕੋਈ ਸਾਡੇ ਇਕਾਨਮੀ ਨਾਲ, ਡਿਵੈਲਪਮੈਂਟ ਨਾਲ, ਨੌਕਰੀਆਂ ਮੁੜ ਕੇ ਆਉਣ ਦਾ ਤਾਂ ਕੋਈ ਸੰਬੰਧ ਨਹੀਂ ਹੈ। ਫਰਜ਼ ਕਰੋ ਜੇ ਉਹ ਕੱਲ ਨੂੰ ਉਹ ਲੋਕ ਫੜੇ ਵੀ ਜਾਂਦੇ ਆ, ਉਹ ਜੇਲ੍ਹ 'ਚ ਚਲੇ ਵੀ ਜਾਂਦੇ ਆ, ਤੇ ਇਹਦਾ ਕੀ ਮਤਲਬ ਆ ਵੀ ਜਿੰਨੀਆਂ ਕਿਸੇ ਸਰਕਾਰ ਦੀਆਂ ਨਾਕਾਮੀਆਂ ਹੈ ਅਸੀਂ ਉਹਨਾਂ ਨੂੰ ਭੁੱਲ ਜਾਵਾਂਗੇ? ਇਹ ਤੇ ਇੱਕ ਪਾਸਾ ਰਹਿ ਗਿਆ ਜੀ। ਸੈਕਿੰਡ ਚੀਜ਼ ਇਹ ਹੈ ਵੀ ਮੈਂ ਇਹਨਾਂ ਨੂੰ ਸੁਣ ਰਿਹਾ ਔਰ ਮੈਂ ਆਮ ਆਦਮੀ ਪਾਰਟੀ ਨੂੰ ਟੂ ਗ੍ਰੇਟ ਐਕਸਟੈਂਟ ਮੈਂ ਇਹਨਾਂ ਦੇ ਮੁੱਦਿਆਂ ਦੇ ਨਾਲ ਸਹਿਮਤ ਰਹਿਣਾ, ਕਿਉਂਕਿ ਇਹਨਾਂ ਨੇ ਅੱਜ ਤੱਕ ਆ ਕੇ ਕੋਈ ਗੌਰਮੈਂਟ ਨਹੀਂ ਬਣਾਈ, ਕੋਈ ਇਹਨਾਂ ਨੇ ਪਬਲਿਕ ਕਰਪਸ਼ਨ ਨਹੀਂ ਕੀਤੀ, ਕਿਉਂਕਿ ਸਰਕਾਰੀ ਖਜ਼ਾਨੇ ਦੇ ਉੱਤੇ ਬੈਠੇ ਨਹੀਂ। ਪਰ ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਂਦੀ ਵੀ ਜਦੋਂ ਕਿਤੇ ਉਹ ਡਿਸਕਸ਼ਨ ਮੀਟਿੰਗ ਹੁੰਦੀਆਂ ਉਹ ਕਾਂਗਰਸੀ ਵੀ ਇਹਨਾਂ ਨੂੰ ਬਲੇਮ ਕਰਦੇ ਆ, ਅਕਾਲੀ ਵੀ ਇਹਨਾਂ ਨੂੰ ਬਲੇਮ ਕਰਦੇ ਆ, ਔਰ ਆਪਣੇ ਆਪ ਵਾਲੇ ਵੀ ਕਰਦੇ ਆ। ਇਹ ਕਿਉਂ ਨੀ ਖੁੱਲ ਕੇ ਇੱਕ ਵਾਰੀ ਸਾਰੇ ਇਹਨਾਂ ਦੇ MLA ਭਗਵੰਤ ਮਾਨ ਜਾਂ ਦੂਜੇ ਬਈ ਸਾਨੂੰ ਦੱਸੋ
ਵੀ ਜੇ ਇਹ ਤਾਂ ਉਹਨਾਂ ਤੇ ਆਪ ਵਾਲੇ ਲਾਉਣ ਗੱਲ ਤੇ ਉਹ ਕਹਿੰਦੇ ਆ ਐਲੀਗੇਸ਼ਨ ਹੈ ਜੀ ਪ੍ਰੂਵ ਕਰੋ, ਔਰ ਜਿਹੜੇ ਉਹ ਇਹਨਾਂ ਤੇ ਲਾਉਂਦੇ ਆ ਉਹ ਵੀ ਐਲੀਗੇਸ਼ਨ ਹੀ ਹੈ, ਉਹਨਾਂ ਦਾ ਇਹਨਾਂ ਕੋਲ ਕੀ ਪ੍ਰੂਫ ਹੈ ਆਪਣੇ ਅਕਾਲੀ ਕਾਂਗਰਸ ਕੋਲ। ਔਰ ਤੀਜੀ ਇਹ ਗੱਲ ਹੈ ਜਿਹੜੀ ਅੱਜ ਚੰਦੂਨੀ ਸਾਹਿਬ ਨੇ ਇੱਕ ਪਾਰਟੀ ਅਨਾਊਂਸ ਕਰਕੇ ਇੱਥੇ ਪੰਜਾਬ 'ਚ ਇਲੈਕਸ਼ਨਾਂ ਲੜਨ ਦਾ ਫੈਸਲਾ ਕਰਦੇ ਆ, ਉਹਨੂੰ ਇਹ ਕਿਹੜੇ ਬੇਅਦਬੀ ਕੋਈ ਮੁੱਦਾ ਨੀ, ਗੁਨਾਹ ਹੈ, ਗੁਨਾਹ ਦੀ ਸਜ਼ਾ ਹੋਣੀ ਚਾਹੀਦੀ ਹੈ, ਗੁਨਾਹ ਦੇ ਲਈ ਆਪਾਂ ਬਾਕੀ ਡਿਵੈਲਪਮੈਂਟ ਦੇ ਕੰਮ ਨਹੀਂ ਰੋਕ ਸਕਦੇ, ਠੀਕ ਹੈ। ਗੁਨਾਹ ਦੀ ਜੇ ਆਪਾਂ ਨੂੰ ਪਤਾ ਵੀ ਆਪਾਂ ਮਰਡਰ ਹੋਇਆ ਤੇ ਹੋਇਆ ਬਸ ਗੱਲ ਖਤਮ, ਉਹਦੇ ਕੌਜ਼ ਲੱਭ ਕੇ ਉਹਦੇ ਦੋਸ਼ੀ ਲੱਭ ਕੇ ਉਹਨਾਂ ਨੂੰ ਸਾਈਡ ਤੇ ਕਰੀਏ, ਇਹ ਕੋਈ ਮੁੱਦਾ ਨਹੀਂ ਜੀ। ਦੂਜੀ ਗੱਲ ਜੀ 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 ਇੱਕ ਮਿੰਟ ਸਰਬਜੀਤ ਜੀ, ਆਪਣੇ ਨਾਲ ਡਾਕਟਰ ਪੰਨੂ ਜੁੜ ਗਏ, ਆਪਾਂ ਉਹਨਾਂ ਦੀ ਕਾਲ ਲੈ ਕੇ ਇਕੱਠੇ ਆਨਸਰ ਕਰ ਦਿਓ ਤੁਸੀਂ। ਓਕੇ ਸਰ ਜੀ, ਡਾਕਟਰ ਪੰਨੂ ਤੁਸੀਂ ਔਨ ਏਅਰ ਹੋ, ਸਰਬਜੀਤ ਕੌਰ ਮਾਣੂ ਕੇ ਆਪਣੇ ਨਾਲ ਜੁੜੇ ਹੋਏ, ਬਹੁਤ ਬਹੁਤ ਸਵਾਗਤ ਜੀ ਤੁਹਾਡਾ। ਇਹ ਜਸ ਪੰਜਾਬੀ ਦੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਤੇ ਬੀਬੀ ਜੀ ਸਰਬਜੀਤ ਕੌਰ ਮਾਣੂ ਕੇ ਜਗਰਾਵਾਂ ਤੋਂ MLA ਆਮ ਆਦਮੀ ਪਾਰਟੀ ਦੇ ਸਾਡੇ ਨਾਲ ਜੁੜੇ ਨੇ। ਮੈਂ ਇਹ ਪੁੱਛਣਾ ਚਾਹਾਂਗਾ ਇਹਨਾਂ ਨੂੰ ਕਿ ਪਿਛਲੇ 2 ਸਾਲਾਂ ਤੋਂ ਬੱਚੇ ਸਕੂਲ ਨਹੀਂ ਜਾ ਸਕੇ, ਖਾਸ ਕਰਕੇ ਪਿੰਡਾਂ ਦੇ ਬੱਚੇ, ਉਹਨਾਂ ਕੋਲ ਇੰਟਰਨੈਟ ਡਿਵਾਈਸ ਨਹੀਂ ਹੈ, ਉਹਨਾਂ ਦੇ ਪੜ੍ਹਾਈ ਦੇ 2 ਸਾਲ ਖਰਾਬ ਹੋ ਗਏ ਨੇ ਲਗਭਗ, ਖਾਸ ਕਰਕੇ ਗਰੀਬ ਬੱਚੇ ਤੇ ਪਿੰਡਾਂ ਦੇ ਬੱਚਿਆਂ ਦੇ। ਕੀ ਪੰਜਾਬ ਗੌਰਮੈਂਟ, ਕੀ ਇਹ MLA ਆਮ ਆਦਮੀ ਪਾਰਟੀ, ਕੀ ਇਹਨਾਂ ਕੋਲ ਸਕੀਮ ਹੈ, ਕੀ ਇਹਨਾਂ ਬੱਚਿਆਂ ਦੀ ਭਰਪਾਈ ਹੋ ਪਾਏਗੀ, ਇਹਨਾਂ ਦੇ 2 ਸਾਲ ਮੁੜ ਆਉਣਗੇ, ਕੀ ਪਲਾਨ ਹੈ ਜੀ? ਸੁਣੋ ਪੰਨੂ ਸਾਹਿਬ ਆਨਸਰ ਸੁਣੋ ਜੀ। ਜੀ ਭੈਣ ਜੀ, ਮੈਂ ਪਹਿਲਾਂ ਗੱਲ ਕਰ ਰਹੀ ਸੀ ਆਪਾਂ ਡਿਵੈਲਪਮੈਂਟ ਦੀ ਆਪਣੇ ਰਸ਼ਪਾਲ ਬਾਈ ਜੀ ਦੀ, ਉਹਨਾਂ ਨੇ ਕਿਹਾ ਸੀ ਵੀ ਚੜੂਨੀ ਸਾਹਿਬ ਨੇ ਇੱਕ ਪਾਰਟੀ ਬਣਾਈ ਹੈ, ਉਹਦੇ ਨਾਲ ਕੀ ਇਫੈਕਟ ਹੋਏਗਾ, ਕੀ ਪੰਜਾਬ ਦੀ ਬਿਹਤਰੀ ਲਈ ਜਿਹੜਾ ਕੰਮ ਕਰਨਾ ਚਾਹੇ, ਜਿਵੇਂ ਵੀ ਕੰਮ ਕਰਨਾ ਚਾਹੇ, ਅਸੀਂ ਸਾਨੂੰ ਉਹਦੇ ਨਾਲ ਕੋਈ ਨਹੀਂ, ਅਸੀਂ ਤਾਂ ਹਮਦਰਦੀ ਤੇ ਸ਼ੁਭਕਾਮਨਾ ਮੈਂ ਹੀ ਦੇਵਾਂਗੇ ਵੀ ਆਓ ਆਪਾਂ ਰਲ ਕੇ, ਇੱਕ ਨਹੀਂ ਸਾਰੀਆਂ ਪਾਰਟੀਆਂ ਰਲ ਕੇ ਵੀ ਜੇ ਪੰਜਾਬ ਦੀ ਬਿਹਤਰੀ ਕਰ ਸਕਦੀਆਂ ਤਾਂ ਉਹਨਾਂ ਨੂੰ ਕਰ ਲੈਣੀ ਚਾਹੀਦੀ। ਦੂਸਰੀ ਰਹੀ ਗੱਲ ਲੋਕਾਂ ਦੀ, ਲੋਕ ਸਭ ਜਾਣੂ ਆ, ਜਿੱਥੇ ਉਹਨਾਂ ਨੇ ਜੋ ਉਹਨਾਂ ਦੇ ਮਨ ਚ ਆਏਗਾ ਉਹ ਹੋਏਗਾ ਤੇ ਲੋਕਾਂ ਦਾ ਫਤਵਾ ਮਨਜ਼ੂਰ ਹੋਏਗਾ। ਦੂਸਰੀ ਗੱਲ ਪੰਨੂ ਸਾਹਿਬ ਨੇ ਕਿਹਾ ਵੀ ਬੱਚੇ ਸਕੂਲ ਨਹੀਂ ਜਾ ਸਕੇ, ਉਹਨਾਂ ਕੋਲ ਇੰਟਰਨੈਟ ਡਿਵਾਈਸਿਸ ਹੈ ਨਹੀਂ, ਤੇ ਉਹਨਾਂ ਦੇ 2 ਸਾਲਾਂ ਦੀ ਭਰਪਾਈ। ਦੇਖੋ ਜਿਹੜਾ ਲੋਕਡਾਊਨ ਦਾ ਸਿਸਟਮ ਸੀ, ਲੋਕਡਾਊਨ ਦੇ ਵਿੱਚ ਅੱਜ ਵੀ ਜੇ ਆਪਾਂ ਨੂੰ ਕਿਤੇ ਲੱਗਦਾ ਪੰਜਾਬ ਦੇ ਵਿੱਚ ਤਾਂ ਐਸੀ ਤ੍ਰਾਸਦੀ ਸੀ ਉਸ ਟਾਈਮ, ਤੁਹਾਡੇ ਵੀ ਉੱਧਰ ਤੁਹਾਡੇ ਉੱਧਰ ਸਿਸਟਮ ਵਧੀਆ ਵੈ ਜੀ, ਪੰਜਾਬ ਦੇ ਵਿੱਚ ਆਕਸੀਜਨ ਪਹਿਲੀ ਵਾਰੀ ਪਤਾ ਲੱਗਿਆ ਵੀ ਆਕਸੀਜਨ ਦੀ ਕੀਮਤ ਕੀ ਹੁੰਦੀ ਹੈ ਜੀ, ਫਸਟ ਟਾਈਮ ਸਭ ਤੋਂ ਵੱਧ ਪਤਾ ਲੱਗਿਆ ਵੀ ਹਸਪੀਟਲਸ ਦੇ ਵਿੱਚ ਮੈਡੀਸਨ ਪੂਰੀ ਰੱਖਣੀ ਵੀ ਜ਼ਰੂਰੀ ਹੈ। ਦੂਸਰੀ ਗੱਲ ਸਕੂਲਾਂ ਦੇ ਵਿੱਚ ਬੱਚਿਆਂ ਦੇ ਕੋਲੇ, ਸਾਡੇ ਕੋਲ ਬਾਕੀ ਪਿੰਡਾਂ ਦੇ ਵਿੱਚ ਕਈਆਂ ਕੋਲੇ ਤਾਂ ਇੰਟਰਨੈਟ ਡਿਵਾਈਸ ਹੈ ਨਹੀਂ। ਸਰਕਾਰ ਨੇ ਸਮਾਰਟਫੋਨ ਦੇਣ ਦਾ ਵਾਅਦਾ ਜ਼ਰੂਰ ਕੀਤਾ ਸੀ, ਪਰ ਉਹ ਵੀ +1 +2 ਤੱਕ ਦੇ ਬੱਚਿਆਂ ਨੂੰ ਪੜ੍ਹਿਆ, ਜਿਹੜੇ ਮਾਂ ਬਾਪ ਕੋਲੇ ਦਿਹਾੜੀ ਹੈ ਨਹੀਂ ਉਹ ਇੰਟਰਨੈਟ ਦੀ ਪੈਸੇ ਕਿੱਥੋਂ ਪਾਉਣਗੇ ਜੀ। ਤੇ ਦੂਸਰੀ ਮੇਰੇ 25-30 ਪਿੰਡ ਐਸੇ ਆ ਜਿੱਥੇ ਰੇਂਜ ਹੀ ਨਹੀਂ ਜਾਂਦੀ, ਰੇਂਜ ਹੀ ਨਹੀਂ ਜਾਂਦੀ, ਜਿੱਥੇ ਫੋਨ ਜਾ ਕੇ ਡੈਡੀ ਹੋ ਜਾਂਦਾ। ਹੁਣ ਜਿਹੜੀ ਗੱਲ ਆਪਾਂ ਭਰਪਾਈ ਦੀ ਗੱਲ ਕਰਾਂਗੇ, ਬੱਚਿਆਂ ਦਾ ਸਮਾਂ ਤਾਂ ਕੋਈ ਵੀ ਚਲਿਆ ਗਿਆ, ਸਮਾਂ ਤਾਂ ਕਿਸੇ ਦਾ ਵੀ ਚਲਿਆ ਗਿਆ ਪਿਛਲਾ 1 ਕਰੋਨਾ ਦੇ ਵਿੱਚ, ਉਹਦੀ ਭਰਪਾਈ ਤਾਂ ਨਹੀਂ ਹੋਏਗੀ। ਪਰ ਹੁਣ ਜਦੋਂ ਸਕੂਲ ਖੁੱਲੇ ਵੀ ਆ ਸਾਡੇ ਲੁਧਿਆਣਾ ਦੇ ਵਿੱਚ, ਮੇਰੇ ਤੋਂ 20-25 ਕਿਲੋਮੀਟਰ ਦਾ ਰਸਤਾ ਜੀ, ਮੇਰੇ ਲੁਧਿਆਣਾ ਦੇ ਵਿੱਚ ਕੱਲ ਕਾਫੀ ਸਾਰੇ ਬੱਚੇ ਪੋਜ਼ਿਟਿਵ ਆ ਗਏ। ਹਾਂਜੀ, ਗਿਣਤੀ ਬੱਚੇ ਅੱਜ ਆਏ। ਹਾਂਜੀ ਹਾਂਜੀ, ਮੈਂ ਗਿਣਤੀ ਜ਼ਿਆਦਾ ਤਾਂ ਨਹੀਂ ਸੀ ਦੱਸਣਾ ਚਾਹੁੰਦੀ ਕਿਉਂਕਿ ਲੋਕ ਪੈਨਿਕ ਹੋ ਜਾਂਦੇ, ਡਰ ਜਾਂਦੇ ਵੀ ਹਾਂ ਇਹ ਹੋ ਗਿਆ, ਤੇ ਕਾਫੀ ਬੱਚੇ ਸਾਡੇ ਪੋਜ਼ਿਟਿਵ ਆ ਗਏ। ਹੁਣ ਜੇ ਅੱਜ ਦੀ ਤਰੀਕ ਦੇ ਵਿੱਚ ਅਸੀਂ ਇਹ ਕਹੀਏ ਵੀ ਅਜੇ ਸਾਨੂੰ ਰੋਕ ਕੇ ਸਕੂਲ ਰੋਕ ਕੇ ਖੋਲਣੀ ਚਾਹੀਦੀ ਹੈ, ਕਿਉਂਕਿ ਜਿਹੜੀ 3rd wave ਹੈ ਇਹ ਸਾਡੇ ਹੈ ਹੀ ਬੱਚਿਆਂ ਤੇ ਅਟੈਕ ਕਰਦੀ ਹੈ। ਤੇ ਗੁਰਲਾਲ ਜੀ ਇੱਕ ਗੱਲ, ਮੈਂ ਕੱਲ ਪਰਸੋਂ ਦੀ ਬੜੀ ਚਿੰਤਤ ਹੈ ਮੈਂ ਬੜਾ ਇਸ ਗੱਲ ਤੇ, ਤੁਸੀਂ ਵੀ ਮੇਰੀ ਗੱਲ ਤੋਂ ਬਾਅਦ ਸ਼ਾਇਦ ਸੋਚੋਗੇ, ਖੁਦ ਪੰਨੂ ਸਾਹਿਬ ਵੀ ਸੋਚਣਗੇ ਜੀ। ਆਪਾਂ ਬਜ਼ੁਰਗ ਮਰੇ ਹੌਸਲਾ ਕਰ ਲਿਆ ਜੀ, ਠੀਕ ਹੈ, ਕਿਤੇ ਨਾ ਕਿਤੇ ਜਵਾਨ ਵੀ ਮਰੇ ਆਪਾਂ ਥੋੜੇ ਜਿਹੇ ਹੌਸਲੇ ਚ ਰਹਿ ਗਏ, ਚਲੋ ਕੋਈ ਨੀ ਬਾਕੀ ਹੈਗੇ ਆ, ਪਰ ਜੇ ਬੱਚਿਆਂ ਨੂੰ ਕੁਛ ਹੋਣ ਲੱਗ ਗਿਆ ਨਾ ਜੀ, ਠੀਕ, ਤੇ ਸਾਡੇ ਤੋਂ ਦੇਖਿਆ ਨੀ ਜਾਣਾ, ਸਾਡੇ ਤੋਂ ਦੇਖਿਆ ਨੀ ਜਾਣਾ
ਮੇਰੇ ਕੋਲ ਇਸੇ ਮੁੱਦੇ ਤੇ ਇੱਕ ਹੋਰ ਕੁਐਸਚਨ ਹੈ, ਮੈਂ ਉੱਤੇ ਹੁਣਾ, ਤੁਸੀਂ ਫਿਨਿਸ਼ ਕਰ ਲਓ। ਹਾਂਜੀ, ਇਹ ਦੇਖਿਆ ਨਹੀਂ ਜਾਣਾ। ਹਾਂਜੀ ਇੱਕੋ ਹੀ ਦੇਖਿਆ, ਬੱਚਾ ਕਿਸੇ ਦਾ ਵੀ ਜਾਵੇ ਦੇਖਿਆ ਨਹੀਂ ਜਾਣਾ। ਜੀ ਜੀ ਤੇ ਇਹ ਭਰਪਾਈ ਨਹੀਂ ਹੋਣੀ ਜਿਹੜੀ ਗੱਲ ਹੈ ਪੜ੍ਹਾਈ ਦੀ, ਵੀ ਆਪਾਂ ਕੀ ਭਰਪਾਈ ਕਰਾਂਗੇ ਕੀ ਨਹੀਂ। ਇਹ ਤਾਂ ਜਦੋਂ ਰੈਗੂਲਰ ਸਿਸਟਮ ਚੱਲੇਗਾ, ਸਕੂਲਾਂ ਦੇ ਵਿੱਚ ਬੈਠਣਗੇ। ਮੈਂ ਇੱਕ ਦਿਨ ਪਿੰਡ, ਮੈਂ ਖੁਦ ਜਿੱਦੇ ਸਕੂਲ ਖੁੱਲੇ, ਮੈਂ ਪਿੰਡਾਂ ਦੇ ਸਕੂਲਾਂ 'ਚ ਵਿਜ਼ਿਟ ਕੀਤਾ, ਮਾਸਕ ਵਗੈਰਾ ਵੀ ਦੇ ਕੇ ਆਈ ਤੇ ਬੱਚਿਆਂ ਨੂੰ ਇਨਕਰੇਜ ਵੀ ਕਰਕੇ ਆਈ ਵੀ ਹੁਣ ਜਦੋਂ ਤੁਸੀਂ ਸਕੂਲ ਖੁੱਲ ਗਏ। ਸਰਕਾਰੀ ਸਕੂਲਾਂ ਦੇ ਵਿੱਚ ਵਿਜ਼ਿਟ ਮੇਰੀ 7-8 ਸਕੂਲਾਂ 'ਚ ਇੱਕ ਦਿਨ ਦੀ ਵਿਜ਼ਿਟ ਸੀ ਮੈਨੂੰ, ਸੀ ਵੀ ਸਾਰੇ ਪ੍ਰਾਇਮਰੀ ਸਕੂਲਾਂ 'ਚ ਮੈਂ ਮਿਲ ਕੇ ਆਵਾਂ, ਮਾਸਕ ਵੀ ਦੇ ਕੇ ਆਈ। ਦੇਖੋ ਪੰਜਾਬ ਦੇ ਵਿੱਚ ਕਈ ਫੈਕਟਰਸ ਤੇ ਗਰੀਬੀ ਵੀ ਹੈਗੀ, ਮਿਡ ਡੇ ਮੀਲ ਉਹਨਾਂ ਦੀ ਜ਼ਰੂਰਤ ਵੀ ਹੈਗੀ ਹੈ, ਸਕੂਲ ਖੋਲਣ ਤੇ ਮਿਡ ਡੇ ਮੀਲ ਮਿਲੇ। ਜੀ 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 ਹੁਣ ਪਰ ਗੱਲ ਜਿਹੜੀ ਵੇਵ ਦੀ ਹੈ, ਆਪਾਂ ਗੱਲ ਕਰੀਏ ਬੱਚਿਆਂ ਦੀ ਪੜ੍ਹਾਈ। ਉਹ ਟੀਚਰ ਦੱਸ ਰਹੇ ਸੀ, ਟੀਚਰ ਮੈਨੂੰ ਦੱਸ ਰਹੇ ਸੀ ਕਹਿੰਦੇ ਬੱਚੇ ਪੰਜਾਬੀ ਵੀ ਲਿਖਣੀ ਭੁੱਲ ਕੇ ਆ ਗਏ ਜੀ, ਪੰਜਾਬੀ ਵੀ ਭੁੱਲ ਗਏ, ਪਹਾੜੇ ਵੀ ਭੁੱਲ ਗਏ। ਇਸ ਭਰਪਾਈ ਦੇ ਲਈ ਤਾਂ ਇੱਕ ਵਾਰੀ ਫੇਰ ਸਾਨੂੰ ਐਜੂਕੇਸ਼ਨ ਦੇ ਲਈ ਟੀਚਰ ਦਾ ਸਾਥ ਦੇ ਕੇ, ਟੀਚਰ ਨੂੰ ਇਨਕਰੇਜ ਕਰਕੇ, ਲੋਕਲ ਵਲੰਟੀਅਰਸ ਨੂੰ ਦੇ ਕੇ ਇਹਦੀ ਭਰਪਾਈ ਸਾਨੂੰ ਕਰਨੀ ਪੈਣੀ ਆ। ਇਹ ਕਿਉਂਕਿ ਬੱਚਿਆਂ ਦਾ ਭਵਿੱਖ ਬਣੇਗਾ ਤਾਂ ਪੰਜਾਬ ਦਾ ਭਵਿੱਖ ਬਣੇਗਾ। ਜੀ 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 ਆਪਣੇ ਨਾਲ ਇੱਕ ਹੋਰ ਕਾਲਰ ਜੁੜ ਗਏ ਆ ਆਪਾਂ ਉਹਨਾਂ ਦੇ ਕਾਲ। ਜੀ ਤੁਸੀਂ ਆਨ ਏਅਰ ਹੋ ਜੀ, ਕੌਣ ਸਾਹਿਬ ਬੋਲ ਰਹੇ ਹੋ ਜੀ? ਸਵਾਗਤ ਜੀ, ਤੁਸੀਂ ਆਨ ਏਅਰ ਹੋ, ਕੌਣ ਸਾਹਿਬ ਬੋਲ ਰਹੇ ਹੋ? ਮੈਡਮ ਆਪਣੇ ਕੋਲ ਨਾ ਹਲੇ ਬ੍ਰੇਕ ਨੂੰ 2 ਮਿੰਟ ਹੈ, ਮੈਂ ਉਸੇ ਚੀਜ਼ 'ਤੇ ਦੁਬਾਰਾ ਜਾਣਾ ਚਾਹੁੰਦਾ ਜਿਹੜਾ ਤੁਸੀਂ ਗੱਲ ਕੀਤੀ ਕਿ ਇੱਕ ਕਾਲ ਲੈ ਲਈਏ। ਜੀ ਆਨ ਏਅਰ ਹੋ ਜੀ, ਕੌਣ ਸਾਹਿਬ ਬੋਲ ਰਹੇ ਹੋ ਜੀ? ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਕੌਣ ਸਾਹਿਬ ਬੋਲ ਰਹੇ ਹੋ ਜੀ? ਮੈਂ ਸੁਚਰਾਮ ਬੋਲਦਾ ਜੀ, ਇੱਥੋਂ ਰੈੱਡ ਬਸ ਦੀ ਬੇਰੀਏ ਚੋਂ। ਜੀ ਜੀ ਸੁਚਰਾਮ ਜੀ, ਸਵਾਗਤ ਤੁਹਾਡਾ ਜੀ। ਮੈਂ ਤਾਂ ਇਹਨਾਂ ਨੂੰ ਇੱਕੋ ਹੀ ਸਵਾਲ ਪੁੱਛਣਾ ਚਾਹੁੰਦਾ ਜੀ, ਵੀ ਐਜੂਕੇਸ਼ਨ ਬੇਸ ਤੇ ਬੱਚਿਆਂ ਲਈ ਹੋ ਗਿਆ, ਪਰ ਜਿਹੜੇ ਲੋਕ ਗਰੀਬੀ ਦੀ ਰੇਖਾ ਚੋਂ ਵੀ ਘੱਟ ਥੱਲੇ ਰਹਿ ਰਹੇ ਆ ਜੀ, ਜਿੱਦਾਂ ਕਹਿ ਲਓ ਵੀ ਲੇਬਰ ਰੱਖ ਲਓ ਜਾਂ ਰਿਕਸ਼ੇ ਵਾਲੇ ਰੱਖ ਲਓ ਜਾਂ ਹੋਰ ਵੀ ਜਿਹੜੇ ਆਪਣੇ ਈਵਨ ਬਹੁਤ ਲੋ ਲੈਵਲ ਤੇ ਰਹਿ ਰਹੇ ਆ, ਉਹਨਾਂ ਲਈ ਕੀ ਕਾਨੂੰਨ ਬਣਾ ਰਹੇ ਆ ਉੱਥੇ ਪੰਜਾਬ ਚ, ਦੱਸੋ ਇਹਨਾਂ ਪੁੱਛੋ ਜਰਾ। ਹਾਂਜੀ ਉਹਨਾਂ ਨੇ ਸੁਣ ਰਿਹਾ ਜੀ, ਤੁਸੀਂ ਆਨਸਰ ਸੁਣਿਓ ਉਹਨਾਂ ਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਕਾਲ ਕਰਨ ਦਾ ਜੀ। ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਵਿੱਚ MLA ਨੇ ਜੀ, ਔਰ ਆਮ ਆਦਮੀ ਪਾਰਟੀ ਦਾ ਮਤਲਬ ਹੁੰਦਾ ਵੀ ਸਾਡੀ ਗਰੀਬਾਂ ਦੀ ਪਾਰਟੀ ਜੀ, ਤੇ ਇਹਨਾਂ ਨੂੰ ਦੇਖੋ 4.5 ਸਾਲ ਹੋ ਗਏ ਇਸ ਵੇਲੇ ਸਰਕਾਰ ਦੇ ਵਿੱਚ MLA ਬਣਿਆ ਨੂੰ, ਵੀ 4.5 ਸਾਲਾਂ ਦੇ ਵਿੱਚ ਬਿਜਲੀ ਦੀ ਗੱਲ ਚੱਲਦੀ ਆ, ਹੋਰ ਗੱਲਾਂ ਬਹੁਤ ਚੱਲਦੀਆਂ ਜੀ, ਵੀ ਜਿਹੜੇ ਲੋਕ ਗਰੀਬੀ ਦੀ ਰੇਖਾ 'ਚ ਥੱਲੇ ਰਹਿ ਰਹੇ ਆ ਉਹਨਾਂ ਲਈ ਕਦੇ ਸੋਚਿਆ ਵੀ ਉਹ ਵਿਚਾਰੇ ਰੋਟੀ ਬੱਚਿਆਂ ਨੂੰ ਕਿੱਥੋਂ ਦੇ ਰਹੇ ਆ, ਕਿੱਥੋਂ ਐਜੂਕੇਸ਼ਨ ਦੇ ਰਹੇ ਆ, ਕਿੱਥੋਂ ਕੱਪੜੇ ਪਾ ਰਹੇ ਆ, ਕੀ ਉਹਨਾਂ ਦਿਹਾੜੀ ਕੀ ਉਹਨਾਂ ਦਿਹਾੜੀ 300 ਤੋਂ ਜਾਂ 200 ਤੋਂ ਉੱਪਰ 500 ਕੀਤੀ, 1000 ਕੀਤੀ ਆ ਜੀ ਜੀ। ਧੰਨਵਾਦ ਤੁਹਾਡਾ, ਧੰਨਵਾਦ ਜੀ। ਆਨਸਰ ਸੁਣੋ, ਮੈਂ ਦਰਸ਼ਕਾਂ ਨੂੰ ਦੱਸ ਦਵਾਂ ਕਿ ਠੀਕ ਹੈ ਆਮ ਆਦਮੀ ਪਾਰਟੀ ਦੇ ਕੁਛ MLA ਆਏ ਸੀ, ਉਹ ਵਿਰੋਧੀ ਪਾਰਟੀ ਨੇ, ਉਹ ਸਰਕਾਰ ਫੋਰਮ ਨਹੀਂ ਕਰ ਰਹੇ, ਜੋ ਕੰਮ ਕਰਨਾ ਸਰਕਾਰ ਨੇ ਕਰਨਾ ਇਹ ਮੰਗ ਰੱਖ ਸਕਦੇ ਵਿਧਾਨ ਸਭਾ ਦੇ ਵਿੱਚ। ਤੁਸੀਂ ਕੁਛ ਕਹਿਣਾ ਚਾਹੋਗੇ ਭੈਣ ਜੀ, ਜ਼ਰੂਰ ਕਹੋ, ਤਾਂ ਉਦੋਂ ਬਾਅਦ ਆਪਾਂ ਇੱਕ ਬ੍ਰੇਕ ਲੈਂਦੇ ਹਾਂ, ਉਸ ਤੋਂ ਬਾਅਦ ਦੁਬਾਰਾ ਤੋਂ ਸ਼ੁਰੂ ਕਰਦੇ। ਮੈਂ ਤੁਹਾਨੂੰ ਬਿਲਕੁਲ ਸਬੂਤ ਹੀ ਦੱਸਾਂਗੀ ਜੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਡੀਸੀ ਰੇਟ ਐਟਲੀਸਟ ਜਿਹੜਾ ਗਵਰਨਮੈਂਟ ਨੇ ਫਿਕਸ ਕੀਤਾ ਉਹਦੀ ਐਕਸਪਲੋਇਟੇਸ਼ਨ ਨਾ ਹੋਵੇ ਜੀ। ਸਾਡੀ ਸ਼ੁਰੂ ਤੋਂ ਆਵਾਜ਼ ਹੈ, ਮੇਰੇ ਇਸ ਵਾਰ ਵੀ ਵਿਧਾਨ ਸਭਾ ਦੇ ਵਿੱਚ ਕੁਐਸਚਨ ਗਏ ਆ ਵੀ ਜਿਹੜੇ ਸਨਅਤੀ ਕਾਮੇ ਆ, ਜਿਹੜੇ ਸਨਅਤੀ ਕਾਮੇ ਆ ਉਹਨਾਂ ਨੂੰ ਤੁਸੀਂ ਜਿਹੜੇ ਰੇਟ ਦੇ ਕੇ ਰਿਵਾਈਜ਼ ਕਰਨੇ ਸੀ ਤੁਸੀਂ ਅਜੇ ਤੱਕ ਨਹੀਂ ਕੀਤੇ ਜੀ, ਤੁਸੀਂ ਔਨ ਰਿਕਾਰਡ ਪੁੱਛ ਸਕਦੇ ਹੋ ਜੀ ਜੀ। ਦੂਜੀ ਗੱਲ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਦੇਖੋ ਤੁਸੀਂ ਬਿਲਕੁਲ ਸਹੀ ਕਿਹਾ ਗੁਰਲਾਲ ਜੀ, ਬਈ ਅਸੀਂ ਸਰਕਾਰ ਨਹੀਂ ਹੈ ਪਰ ਸਰਕਾਰ ਨੂੰ ਜਗਾਉਣਾ ਸਾਡਾ ਕੰਮ ਹੈ। ਹਾਂਜੀ ਜਿਹੜੀਆਂ ਗਰੀਬਾਂ ਦੀਆਂ ਸਕੀਮਾਂ ਆਈਆਂ ਉਹ ਗਰੀਬਾਂ ਤੱਕ ਪਹੁੰਚਣ ਜੀ ਜੀ, ਸਹੀ ਤਰ੍ਹਾਂ ਪਹੁੰਚਣ ਜੀ। ਜੇ ਬੱਚਿਆਂ ਨੂੰ ਕਿਤਾਬਾਂ ਮਿਲਣੀਆਂ ਤਾਂ ਬੱਚਿਆਂ ਨੂੰ ਕਿਤਾਬਾਂ ਦੇਣ ਜੀ, ਜੇ ਇਹਨਾਂ ਨੇ ਸਿਸਟਮ ਦੇ ਵਿੱਚ ਵਰਦੀਆਂ ਲਿਖੀਆਂ ਤਾਂ ਵਰਦੀਆਂ ਉਹ ਨਾ ਦੇਣ ਵੀ 34 ਵਾਲੇ ਨੂੰ 32 ਦੇਤੀ, 32 ਵਾਲੇ ਨੂੰ 30 ਦੇਤੀ ਜੀ ਜੀ, ਬੱਚਿਆਂ ਨੂੰ ਸਨਮਾਨਜਨਕ ਵਰਦੀਆਂ ਦੇਣ। ਹਾਂਜੀ ਜੇ ਰੋਟੀ ਪਾਣੀ ਦੀ ਗੱਲ ਹੈ ਤਾਂ ਰੋਟੀ ਪਾਣੀ ਪਹੁੰਚੇ ਪਹੁੰਚੇ, ਸਾਡੀ ਕੋਸ਼ਿਸ਼ ਪਿੱਛੇ ਜੇ ਇਹ ਸੀ। ਸਾਡੇ ਸਫਾਈ ਕਰਮਚਾਰੀਆਂ ਨੇ ਸਟ੍ਰਾਈਕ ਕੀਤੀ ਵੀ ਸਾਡੀ ਪੇ ਨੂੰ ਰਿਵਾਈਜ਼ ਕਰੋ, ਅਸੀਂ ਉਹਨਾਂ ਦੇ ਨਾਲ ਹਰ ਧਰਨੇ ਤੇ ਹਰ ਆਵਾਜ਼ ਤੇ ਡਟ ਕੇ ਖੜੇ ਤੇ ਖੜੇ ਰਹਾਂਗੇ ਜੀ ਜੀ। ਦੂਸਰੀ ਗੱਲ ਇਸ ਵਾਰ ਵਿਧਾਨ ਸਭਾ ਦੇ ਵਿੱਚ ਮੈਂ ਹੀ ਲੈ ਕੇ ਆ ਰਹੀ ਹਾਂ ਕੁਐਸਚਨ, ਇਹ ਮੈਂ ਹੀ ਮਤਾ ਲੈ ਕੇ ਆ ਰਹੀ ਹਾਂ ਬਈ ਤੁਸੀਂ ਜਿਹੜੀ ਲੇਬਰ ਹੈ ਉਹਦੀ ਡੀਸੀ ਦੇ ਰੇਟ ਤਾਂ ਐਟਲੀਸਟ ਉਹਨਾਂ ਦੇ ਫਿਕਸ ਕਰ ਦਿਓ ਜੀ, ਉਹਨਾਂ ਦੀ ਐਕਸਪਲੋਇਟੇਸ਼ਨ ਦਾ ਜਿਹੜਾ ਚੀਜ਼ ਮਿਲ ਰਹੀ ਆ
जी ਉਹ ਤਾਂ ਐਕਸਪਲੋਇਟੇਸ਼ਨ ਬੰਦ ਕਰ ਦੋ ਇਹਦਾ ਜਵਾਬੀ ਜੀ ਭੈਣ ਜੀ ਆਪਾਂ ਨਾ ਰੁਕਦੇ ਹਾਂ ਇੱਕ ਛੋਟੀ ਬ੍ਰੇਕ ਲਈ ਆਪਾਂ ਬਹੁਤ ਵਧੀਆ ਕੁਐਸਚਨ ਤਾਂ ਬਹੁਤ ਨੇ ਪਰ ਆਪਣੇ ਕੋਲ ਇੰਨਾ ਟਾਈਮ ਹੈ ਨਹੀਂ ਉਸੇ ਬਾਅਦ ਜਿਹੜੇ ਬੱਚਿਆਂ ਦੀ ਤੁਸੀਂ ਗੱਲ ਕੀਤੀ ਸੀ ਉੱਤੇ ਮੇਰਾ ਵੀ ਇੱਕ ਛੋਟਾ ਜਿਹਾ ਪੁਆਇੰਟ ਹੈ ਤੁਹਾਡਾ ਸਾਂਝਾ ਕਰੂੰਗਾ ਪਰ ਆਪਾਂ ਰੁਕਦੇ ਹਾਂ ਇੱਕ ਲਾਸਟ ਬ੍ਰੇਕ ਲਈ ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਮਾਨਯੋਗ ਸਰਬਜੀਤ ਕੌਰ ਮਾਣੂਕੇ ਜਿਹੜੇ ਕਿ ਡਿਪਟੀ ਲੀਡਰ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਤੇ ਸਿਟਿੰਗ MLA ਜਗਰਾਉਂ ਤੋਂ ਤੇ ਆਪਾਂ ਰੁਕਣਾ ਪਰ ਇੱਕ ਛੋਟੀ ਜਿਹੀ ਬ੍ਰੇਕ ਲਈ ਇੱਦਾਂ ਬਣੇ ਰਹੋ ਜਸ ਪੰਜਾਬੀ ਦਾ स्वागत जी ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ ਜਸ ਪੰਜਾਬੀ ਦੇ ਮੰਚ ਤੋਂ ਸਾਡੇ ਨਾਲ ਬਣੇ ਹੋਏ ਨੇ ਵਿਧਾਨ ਸਭਾ ਦੇ ਪੰਜਾਬ ਵਿਧਾਨ ਸਭਾ ਦੇ ਡਿਪਟੀ ਲੀਡਰ ਤੇ ਜਗਰਾਉਂ ਤੋਂ ਸਿਟਿੰਗ MLA ਸਰਬਜੀਤ ਕੌਰ ਮਾਣੂਕੇ ਭੈਣ ਜੀ ਵੈਲਕਮ ਬੈਕ ਆਫਟਰ ਬ੍ਰੇਕ ਆਪਾਂ ਨਾ ਗੱਲ ਕਰਦੇ ਹਾਂ ਜਿੱਦਾਂ ਉਹਨਾਂ ਨੇ ਤੁਸੀਂ ਬੜੇ ਭਾਵੁਕ ਹੋ ਕੇ ਕਿਹਾ ਸੀਗਾ ਕਿ ਕੁਛ ਵੀ ਹੋ ਜੇ ਆਪਾਂ ਐਕਸੈਪਟ ਕਰ ਸਕਦੇ ਹਾਂ ਪਰ ਕਿਸੇ ਬੱਚੇ ਦੀ ਅਰਥੀ ਉਹਦੇ ਮਾਂ-ਬਾਪ ਦੇ ਮੋਢਿਆਂ ਤੇ ਚੱਕੀ ਜਾਵੇ ਬਹੁਤ ਔਖਾ ਆ ਆਪਾਂ ਬਹੁਤ ਕੁਛ ਦੇਖਿਆ ਪਿਛਲੇ ਸਾਲ ਡੇਢ ਦੋ ਸਾਲਾਂ ਤੋਂ ਜਿਹੜੀ ਆ ਕਰੋਨਾ ਮਹਾਮਾਰੀ ਨੇ ਜੋ ਰੰਗ ਦਿਖਾਏ ਇੱਕ ਹੋਰ ਕੁਐਸਚਨ ਖੜਾ ਹੁੰਦਾ ਆ ਤੁਸੀਂ ਵੀ ਸੁਣਿਆ ਹੋਣਾ ਕੱਲ੍ਹ ਪਰਸੋਂ ਜਿਹੜਾ ਗੈਂਗਵਾਰ ਚੱਲ ਰਿਹਾ ਚਾਹੇ ਕੋਈ ਇੱਕ ਨੂੰ ਮਾਰਿਆ ਫਿਰ ਦੂਜਾ ਉਹਨੂੰ ਮਾਰਿਆ ਮਰ ਤਾਂ ਮਾਂ-ਬਾਪ ਦੇ ਬੱਚੇ ਹੀ ਰਹੇ ਨੇ ਜਦੋਂ ਤੁਸੀਂ ਗੌਰਮੈਂਟ ਆਈ ਆ ਪੰਜਾਬ ਵਿਧਾਨ ਸਭਾ ਦਾ ਜਿਹੜੇ ਸੈਸ਼ਨ ਲੱਗਿਆ ਇਹਦੇ ਬਾਰੇ ਗੱਲ ਜ਼ਰੂਰ ਚੱਕਿਓ ਸਾਨੂੰ ਨਹੀਂ ਪਤਾ ਕਿਹਦਾ ਕੀ ਕਸੂਰ ਆ ਕਿਹਦਾ ਨਹੀਂ ਕਸੂਰ ਪਰ ਮਰ ਮਾਵਾਂ ਦੇ ਪੁੱਤ ਰਹੇ ਨੇ ਇਸ ਬਾਰੇ ਤੁਸੀਂ ਜ਼ਰੂਰ ਇਹ ਚੱਕਿਓ ਜ਼ਰੂਰ ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਆਹ ਜਿਹੜਾ ਕਿਸਾਨ ਅੰਦੋਲਨ ਹੈ ਆਪਾਂ ਬਾਕੀ ਡਿਵੈਲਪਮੈਂਟ ਦੀ ਗੱਲ ਕਰ ਲਈ ਕਿਉਂਕਿ ਟਾਈਮ ਥੋੜ੍ਹਾ ਇਹਨੂੰ ਤੁਸੀਂ ਹੁਣ ਕਿੱਥੇ ਕੁ ਤਾਈਂ ਦੇਖ ਰਹੇ ਹੋ ਉਸ ਤੋਂ ਬਾਅਦ ਆਪਾਂ ਇੱਕ ਦਿੱਲੀ ਦੀ ਐਗਜ਼ਾਮਪਲ ਲੈ ਕੇ ਫਿਨਿਸ਼ ਕਰਾਂਗੇ ਕਿਸਾਨ ਅੰਦੋਲਨ ਤਾਂ ਸਿਰਫ ਤਾਂ ਥੋੜ੍ਹਾ ਲੰਬਾ ਚੱਲਿਆ ਗਿਆ ਕਿਉਂਕਿ ਸਾਡਾ ਰਾਜਾ ਅਹੰਕਾਰੀ ਹੈ ਜੀ ਮਿਸਟਰ ਮੋਦੀ ਜੀ ਨਰਿੰਦਰ ਸਿੰਘ ਉਹਨੇ ਜਿਹਨੇ ਜਨਤਾ ਨੇ ਜਿਹੜੀ ਨੇ ਉਹਨੂੰ ਚੁਣਿਆ ਜੀ ਜੀ ਉਹ ਉਹਨਾਂ ਦੀ ਗੱਲ ਨਹੀਂ ਸੁਣਨਾ ਚਾਹੁੰਦਾ ਤੇ ਉਹ ਬਿਲਕੁਲ ਭੁੱਲ ਚੁੱਕਿਆ ਸ਼ਾਇਦ ਉਹਨੂੰ ਕਿਸੇ ਨਾ ਕਿਸੇ ਚੀਜ਼ ਦਾ ਤਾਕਤ ਦਾ ਐਸਾ ਨਸ਼ਾ ਆ ਗਿਆ ਉਹਨੂੰ ਉਹ ਬਿਲਕੁਲ ਭੁੱਲ ਚੁੱਕਿਆ ਵੀ 24 ਦੇ ਵਿੱਚ ਫਿਰ ਮੈਂ ਇਸੇ ਜਨਤਾ ਕੋਲੇ ਜਾਣਾ ਜੀ ਫਿਰ ਮੈਂ ਇਸੇ ਜਨਤਾ ਕੋਲੇ ਜਾਣਾ ਤੁਸੀਂ ਦੇਖਿਆ ਹੋਣਾ ਰਾਜਨੀਤੀ ਦੀਆਂ ਪੁਰਾਣੀਆਂ ਕਿਤਾਬਾਂ ਪੜ੍ਹੋ ਚਾਣਕਿਆ ਦੀ ਬੁੱਕਸ ਪੜ੍ਹੋ ਉਹ ਕਹਿੰਦਾ ਸੀ ਵੀ ਜੇ ਕੋਈ ਰਾਜਾ ਚਾਹੁੰਦਾ ਵੀ ਮੈਂ 5% ਲੋਕਾਂ ਨੂੰ ਅਮੀਰ ਕਰਕੇ ਰਾਜ ਦੇ ਵਿੱਚ ਪੱਕਾ ਸਥਿਰ ਰਹਿ ਸਕਦਾ ਤਾਂ ਮੈਨੂੰ 95% ਲੋਕ ਗਰੀਬੀ ਰੇਖਾ ਤੇ ਲੈ ਕੇ ਜਾਣੇ ਪੈਣਗੇ ਹੁਣ ਇੱਥੇ ਆਪਣੇ ਹੋਈ ਹੋ ਰਿਹਾ ਇਹਨਾਂ ਨੇ ਕੁਛ ਕੁ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਚ ਭਾਰਤ ਵੇਚਣ ਦੀ ਕੋਸ਼ਿਸ਼ ਕੀਤੀ ਹੈ ਪਰ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਦੱਸ ਦਿੰਦੀ ਹਾਂ ਚਾਹੇ ਪੰਜਾਬ ਹੋਵੇ ਚਾਹੇ ਭਾਰਤ ਹੋਵੇ ਚਾਹੇ ਕੋਈ ਭਾਰਤ ਦਾ ਹੋਰ ਸੂਬਾ ਹੋਵੇ ਜੀ ਇਤਿਹਾਸ ਗਵਾਹ ਆ ਕਿ ਜਦੋਂ ਜਦੋਂ ਅਤਿਆਚਾਰ ਮਹਿਲਾਂ ਦੇ ਅੰਦਰੋਂ ਉੱਠਿਆ ਉਹਦੀ ਅੱਗ ਬਾਹਰ ਬਲਦੀ ਆ ਲੋਕਾਂ ਦੀਆਂ ਝੁੱਗੀਆਂ ਚ ਜਾ ਅੱਗ ਉਹਦੀ ਝੁੱਗੀਆਂ ਚ ਅੰਦੋਲਨ ਉੱਠਦਾ ਹੁੰਦਾ ਆਮ ਆਦਮੀ ਪਾਰਟੀ ਅੰਦੋਲਨ ਹੀ ਤਾਂ ਚੱਕ ਰਹੀ ਹੈ ਜਿਹੜੀ ਅੱਜ ਲੋਕਾਂ ਨੂੰ ਪਤਾ ਲੱਗ ਗਿਆ ਵੀ MP ਦੀ ਗ੍ਰਾਂਟ ਹੋਏਗੀ ਗ੍ਰਾਂਟ ਹੁੰਦੀ ਹੈ ਜਿਹੜੀ ਲੋਕਾਂ ਨੂੰ ਪਤਾ ਲੱਗ ਗਿਆ ਵੀ MP ਨੂੰ ਪਾਰਲੀਮੈਂਟ ਚ ਬੋਲਣਾ ਪੈਣਾ ਵੀਡੀਓ ਵਾਇਰਲ ਆ ਰਹੀਆਂ ਸਾਰੇ MPਆਂ ਦੀਆਂ ਜੀ ਅਸੀਂ ਵੀ ਬੋਲਦੇ ਹਾਂ ਅਸੀਂ ਵੀ ਬੋਲਦੇ ਹਾਂ ਅੱਜ ਇਹ ਪਤਾ ਲੱਗ ਗਿਆ ਵੀ MP ਨੂੰ 25 ਕਰੋੜ ਦੀ ਗ੍ਰਾਂਟ ਦੇ ਨਾਲ 1 ਕਰੋੜ 40 ਲੱਖ ਵਿਆਜ ਵੀ ਮਿਲਦਾ ਅੱਜ ਇਹ ਵੀ ਪਤਾ ਲੱਗ ਗਿਆ ਵੀ ਪੰਜਾਬ ਵਿਧਾਨ ਸਭਾ ਦੇ ਮੁੱਦੇ MLA ਚੱਕਦੇ ਆ ਸਾਨੂੰ ਮਾਣ ਹੈ ਇਸ ਗੱਲ ਦਾ ਪਿੱਛੇ ਜੇ ਕਿਸੇ ਨੇ RTI ਪਾਈ ਸੀ ਅਸੀਂ ਨਹੀਂ ਸਿਪਾਈ ਦੂਜੇ ਨੇ ਕਿਸੇ ਨੇ ਪਾਈ ਸੀ ਬਈ ਸਭ ਤੋਂ ਵੱਧ ਪ੍ਰਸ਼ਨ ਵਿਧਾਨ ਸਭਾ ਦੇ ਵਿੱਚ ਕਿਹੜੀ ਪਾਰਟੀ ਨੇ ਚੱਕੇ ਤੇ ਸਾਡੀ ਪਾਰਟੀ ਦਾ ਉਹ ਚ ਨਾਮ ਆਇਆ ਜੀ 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 ਆਵਾਜ਼ ਦੀ ਡਿਬੇਟ ਤੇ ਵੀ ਨਾਮ ਆਇਆ ਦਾਦਣੀ ਪਊਗੀ ਭਗਵੰਤ ਮਾਨ ਜੀ ਨੂੰ ਬਹੁਤ ਉੱਭਰ ਕੇ ਬੋਲ ਰਹੇ ਬਹੁਤ ਵਧੀਆ ਕਰ ਰਹੇ ਆ ਮੈਡਮ ਉਸ ਚੀਜ਼ ਨੂੰ ਐਲੈਬੋਰੇਟ ਕਰੋ ਸਿਰਫ ਇੱਕ ਦੋ ਮਿੰਟ ਲਈ ਜਿਹੜਾ ਮੈਂ ਗੱਲ ਕੀਤੀ ਸੀ ਗੈਂਗਵਾਰ ਇਹ ਚੱਕਿਓ ਜ਼ਰੂਰ ਕਿਉਂਕਿ ਮਾਵਾਂ ਦੇ ਪੁੱਤ ਮਰ ਰਹੇ ਉਸ ਤੋਂ ਬਾਅਦ ਆਪਾਂ ਔਨ ਸਕੂਲ ਸਿਸਟਮ ਗੈਂਗਵਾਰ ਦੀ ਮੈਂ ਤੁਹਾਨੂੰ ਇੱਕ ਗੱਲ ਦੱਸੀ ਹੈ ਗੈਂਗਵਾਰ ਦੀ ਮੈਨੂੰ ਪਰਸਨਲੀ ਜਦੋਂ 20 ਤੋਂ 25 ਸਾਲ ਦਾ ਬੱਚਾ ਮਰਦਾ ਜਿਹੜਾ ਉਸ ਤੋਂ ਪਹਿਲਾਂ ਉਹਦਾ ਪਰਿਵਾਰ ਕਿਸੇ ਕਾਰਨ ਕਰਕੇ ਸੰਤਾਪ ਹਟਾਉਂਦਾ ਜੀ ਤੁਹਾਨੂੰ ਯਾਦ ਹੋਏਗਾ ਇੱਕ ਸਮਾਂ ਪੰਜਾਬ ਤੇ ਉਹ ਵੀ ਆਇਆ ਸੀ ਜਦੋਂ 84 ਦਾ ਹਨੇਰ ਝੁੱਲੀ ਸੀ ਤੇ ਜਵਾਕ ਡਰਦੇ ਵਿਚਾਰੇ ਜਾਂ ਤਾਂ ਵਾਲ ਕਟਾ ਰਹੇ ਸੀ ਜਾਂ ਆਪਦੀਆਂ ਗੁੱਤਾਂ ਪਿੱਛੇ ਕਰਕੇ ਘੁੰਮ ਰਹੇ ਸੀ ਘਰਾਂ ਦੇ ਵਿੱਚ ਪੁੱਤ ਮਾਂ ਆਪਦੇ ਪੁੱਤ ਨੂੰ ਧੀ ਬਣਾ ਕੇ ਘਰ ਚ ਘੁਮਾਉਂਦੀ ਹੁੰਦੀ ਸੀ ਜਿਹੜਾ ਧੀ ਨਹੀਂ ਬਣ ਚੁੱਕਿਆ ਉਹ ਬਾਹਰ ਨਿਕਲ ਗਿਆ ਤੇ ਕਿਤੇ ਨਾ ਕਿਤੇ ਚਲਿਆ ਗਿਆ ਜੀ ਠੀਕ ਹੈ ਜਦੋਂ ਤੱਕ ਉਹ ਪੁੱਤ ਨਹੀਂ ਦਿਸਿਆ ਮਾਂ ਉਦੋਂ ਤੱਕ ਵੀ ਮਰੀ ਹੋਈ ਸੀ ਤੇ ਜਿੱਦਾਂ ਲਾਸ਼ ਦਿਸ ਗਈ ਮਾਂ ਉਦੋਂ ਵੀ ਮਰੀ ਹੋਈ ਸੀ ਜੇ ਸਾਡੀ 100% ਪੁਲਿਸ ਨਹੀਂ ਜੇ ਸਾਡੀ 90% ਸਾਡੇ ਲੋਕਾਂ ਨੂੰ ਨੌਜਵਾਨਾਂ ਨੂੰ ਜਿਹੜੇ ਗਲਤ ਹੋ ਰਹੇ ਆ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੋਈ ਸੁਧਾਰ ਘਰ ਬਣ ਜਾਣ ਉਹਨਾਂ ਨੂੰ ਕੋਈ ਗਾਈਡੈਂਸ ਸੈੱਲ ਬਣ ਜਾਣ ਉਹਨਾਂ ਨੂੰ ਕਿਸੇ ਸਿਹਤ ਵੱਲ ਤੁਰ ਪਈਏ ਸਿਹਤ ਦੇ ਕੇ ਉਹਨਾਂ ਨੂੰ ਰੁਜ਼ਗਾਰ ਵੱਲ ਤੋਰ ਲਈਏ
ਤਾਂ ਮੇਰੇ ਖਿਆਲ ਚ ਅਸੀਂ ਕਿੰਨੇ ਮਾਵਾਂ ਦੇ ਪੁੱਤ ਬਚਾ ਸਕਦੇ ਹਾਂ। ਜੀ ਜੀ ਪਰ ਹੁਣ ਤਾਂ ਗੁਰਲਾਲ ਜੀ ਹਾਲਾਤ ਇਹ ਆ, ਛੋਟਾ ਕਤਲ ਕਰਕੇ ਬੰਦਾ ਛੋਟੀ ਜਿਹੀ ਚੋਰੀ ਕਰਕੇ ਅੰਦਰ ਜਾਂਦਾ, ਅੰਦਰੋਂ ਬਣ ਕੇ ਉਹ ਬਾਹਰ ਨਿਕਲ ਜਾਂਦਾ, ਉਹਦਾ ਕਹਿੰਦਾ ਗੱਲ ਹੀ ਕੁਛ ਨੀ। ਅੰਦਰ ਸਾਡੀਆਂ ਜੇਲ੍ਹਾਂ ਦੇ ਵਿੱਚ ਸੁਧਾਰ ਕਰਨ ਦੀ ਕੋਈ ਚੀਜ਼ ਨੀ, ਸਾਡੇ ਅੰਦਰ ਕੋਈ ਪ੍ਰੋਗਰਾਮਸ ਨੀ, ਸਾਡੀ ਕੋਈ ਕਾਉਂਸਲਿੰਗ ਨੀ, ਸਾਡੇ ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਹੈਲਪ ਨੀ। ਆ ਕੇ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਜੀਵਨ ਨੂੰ ਸੈਟਲ ਕਰਨਾ, ਸਾਡੇ ਲਈ ਉਹ ਕੋਈ ਸਕੀਮ ਨੀ। ਗੈਂਗਸਟਰ ਕੋਈ ਮਾਂ ਦੇ ਢਿੱਡੋਂ ਨੀ ਪੈਦਾ ਹੁੰਦਾ। ਆਪਣੇ ਕਲਰ ਜੁੜ ਗਏ, ਲੈ ਕੇ ਲਾਸਟ ਕਾਲ ਲਵਾਂਗੇ, ਅਕਾਲਾਂ ਬਹੁਤ ਨੇ। ਜੀ ਕੌਣ ਸਾਹਿਬ ਬੋਲ ਰਹੇ ਜੀ, ਤੁਸੀਂ ਔਨ ਏਅਰ ਹੋ? ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਔਨ ਏਅਰ ਹੋ, ਕੌਣ ਸਾਹਿਬ ਬੋਲ ਰਹੇ ਹੋ? ਸਤਿ ਸ਼੍ਰੀ ਅਕਾਲ ਭਾਜੀ, ਮੈਂ ਇੱਥੋਂ ਮਨਜੀਤ ਬੋਲਦਾ ਹਾਂ, ਕੈਲੀਫੋਰਨੀਆ ਤੋਂ। ਮੈਂ ਸੁਣਦਾ ਸੀਗਾ ਪ੍ਰੋਗਰਾਮ ਜੀ, ਆ ਆਪਣੇ ਕੋਈ ਕਿਤੇ ਦਾ ਲਿਆ ਕੇ ਲਾਤਾ, ਕੋਈ ਕਿਤੇ ਦਾ ਲਿਆ ਕੇ ਲਾਤਾ। ਇਹ ਤਾਂ ਉਹੀ ਹੁੰਦੀ ਆਪਣੇ ਜਿਹੜਾ ਨਾ 2017 ਸਾਲ ਹੀ ਹੋਣ ਲੱਗਾ ਹਨਾ। ਠੀਕ ਹੈ, ਇਹ ਤਾਂ ਜਿੱਦਾਂ ਇਹਨਾਂ ਪਲੀਜ਼ ਮੈਂ ਆਨਲਾਈਨ ਤੁਸੀਂ ਇਹਨੂੰ ਇਹੀ ਪੁੱਛ ਲਓ ਵੀ ਆ ਜਿਹੜਾ ਇਹ ਕੰਮ ਬੰਦ ਕਰੋ, ਨਹੀਂ ਤਾਂ ਹਾਲ ਉਹੀ ਮਾੜਾ ਹੋਣਾ। ਜਿਹੜੇ ਲੋਕ ਉੱਥੇ ਲੋਕਲ ਏਰੀਏ ਆ ਨਾ, ਉਹਨਾਂ ਦੇ ਵਿੱਚੋਂ ਹੀ ਉੱਥੇ ਦਾ ਕਨਵੀਨ ਏਰੀਏ ਦਾ ਕਮਾਂਡ ਉਹੀ ਲਾਇਆ ਜਾਵੇ ਤਾਂ ਚੰਗਾ ਆ, ਜੇ ਲੋਕ ਤਾਂ ਸ਼ਿਕਾਇਤਾਂ ਕਰਨ ਲੱਗ ਪਏ ਇੱਕ ਦੂਜੇ ਦੀਆਂ। ਠੀਕ ਹੈ, ਧੰਨਵਾਦ ਤੁਸੀਂ। ਦੇਖੋ ਜੀ, ਮੈਂ ਤੁਹਾਨੂੰ ਹਾਂਜੀ ਇਹ ਚੀਜ਼ ਕਹੂੰ, ਇਹ ਕੰਮ ਹਟਾ ਲਓ, ਨਹੀਂ ਤਾਂ ਹਾਲ ਇਹਨਾਂ 17 ਵਾਲਾ ਹੀ ਹੋਣਾ ਜਿਸ ਤਰੀਕੇ ਨਾਲ ਇਹ ਕੰਮ ਕਰ ਰਹੇ ਆ। ਧੰਨਵਾਦ। ਇਹਨਾਂ ਦਾ ਕੋਈ ਕਿਤੇ ਵੀ ਇਹਨਾਂ ਦਾ ਭਾਜੀ ਸੋਰੀ ਇਹਨਾਂ ਦਾ ਕਿਤੇ ਵੀ ਕੋਈ ਏਰੀਏ ਵਿੱਚ ਇਹਨਾਂ ਦਾ ਕੋਈ ਕਮਾਂਡ ਹੈ ਨੀ, ਕਿਉਂਕਿ ਸਾਡਾ ਨਕੋਦਰ ਹਲਕਾ ਆ, ਉਹਦੇ ਵਿੱਚ ਬੰਦੇ ਪਹੁੰਚਦੇ ਹੀ ਨੀ, ਉੱਪਰ ਉੱਪਰ ਹੀ ਗੱਲਾਂ ਕਰੀ ਜਾਂਦੇ ਰਹਿੰਦੇ ਜੀ। ਪਲੀਜ਼ ਇਹ ਇਹਨਾਂ ਤੋਂ ਪੁੱਛਿਓ ਜਰਾ, ਇਹ ਕੰਮ ਕਰਨ ਦੇ ਜਰਾ ਪਲੀਜ਼। ਧੰਨਵਾਦ ਧੰਨਵਾਦ ਮੈਡਮ, ਇਹ ਤਾਂ ਤੁਸੀਂ ਕੁਐਸਚਨ ਸਮਝ ਲਿਆ, ਤੁਸੀਂ ਤੁਸੀਂ ਆਨਸਰ ਜ਼ਰੂਰ ਦਿਓ। ਮੈਂ ਆਪਣੇ ਕੋਲ ਟਾਈਮ ਸਿਰਫ ਇੱਕ ਮਿੰਟ, ਇਹਨਾਂ ਨੂੰ ਪੁੱਛੋ ਵੀ ਪਹਿਲਾਂ 24 ਬੰਦਿਆਂ ਦੀ ਲਿਸਟ ਆਈ ਸੀ, ਉਹਨਾਂ ਚੋਂ ਬਾਹਰਲਾ ਕੋਈ ਨਹੀਂ ਸੀ ਜੀ, ਪਾਰਟੀ ਦੇ ਪੁਰਾਣੇ ਵਲੰਟੀਅਰ ਸੀ 24 ਬੰਦਿਆਂ ਚੋਂ। ਹੁਣ 5 ਬੰਦਿਆਂ ਦੀ ਲਿਸਟ ਆਈ ਹੈ, ਠੀਕ ਹੈ, 5 ਬੰਦਿਆਂ ਚੋਂ 2 ਪੁਰਾਣੇ ਪਾਰਟੀ ਦੇ ਵਲੰਟੀਅਰ ਆ ਜੀ, 3 ਬੰਦੇ ਬਾਹਰ ਨੇ, 3 ਬੰਦੇ ਬਾਹਰ ਨੇ ਨਹੀਂ, ਉਹਦੇ ਚੋਂ ਭੋਲਾ ਪਹਿਲਾਂ ਸਾਡਾ ਪਿਛਲਾ 19 ਦੇ ਵਿੱਚ ਪਾਰਟੀ ਚੋਂ ਦੂਜੀ ਪਾਰਟੀ ਚ ਗਿਆ ਸੀ, ਉਹ ਵਾਪਸ ਆ ਗਿਆ, ਠੀਕ ਹੈ। ਇੱਕ ਜਾਂ 2 ਦੀ ਜਿਹੜੀ ਦੀ ਗੱਲ ਕਰਦੇ ਆ, ਉਹਦੇ ਤੇ ਪਾਰਟੀ ਵਿਚਾਰ ਕਰ ਰਹੀ ਹੈ। ਦੂਸਰੀ ਗੱਲ, ਇਹਨਾਂ ਨੇ ਕਿਹਾ ਨਕੋਦਰ ਏਰੀਏ ਚ ਇਹ ਕਦੇ ਪਹੁੰਚਦੇ ਹੀ ਨਹੀਂ। ਇਹਨਾਂ ਨੂੰ ਪੁੱਛੋ ਵੀ ਤੁਸੀਂ ਨਕੋਦਰ ਏਰੀਏ ਚ ਜੇ ਟੱਚ ਚ ਰਹਿੰਦੇ, ਆ ਪਿਛਲਾ ਸਾਰਾ ਸਾਲ ਮੈਂ ਜਲੰਧਰ ਚ ਹੀ ਰਹੀ ਹਾਂ, ਮੈਂ MC ਇਲੈਕਸ਼ਨਾਂ ਚ ਡੋਰ ਟੂ ਡੋਰ ਕਰਕੇ ਆਈ ਹਾਂ ਉੱਥੇ। ਫਿਰ ਅਗਲੀ ਗੱਲ, ਇਹ ਨਕੋਦਰ ਦੀਆਂ ਮੀਟਿੰਗਾਂ ਮੈਂ ਖੁਦ ਲੈ ਕੇ ਆਈ ਹਾਂ, ਕਿੰਨੀ ਵਾਰੀ ਮੈਂ ਨਕੋਦਰ ਚ ਜਾ ਚੁੱਕੀ ਹਾਂ ਤੇ ਸਾਡੇ ਚੀਮਾ ਸਾਹਿਬ ਜਾ ਚੁੱਕੇ ਆ। ਬਾਕੀ ਰਹੀ ਗੱਲ ਇਹ, ਪਾਰਟੀ ਆਪਣੇ ਤੁਸੀਂ ਪਹਿਲੇ ਸਭ ਤੋਂ ਸਟਾਰਟਿੰਗ ਚ ਗੱਲ ਕੀਤੀ ਸੀ ਵੀ ਸਟਰਕਚਰ ਸੈੱਟ ਕਰ ਲਿਆ, ਪਿੰਡ ਪਿੰਡ ਪੱਧਰ ਤੇ ਕਮੇਟੀਆਂ ਬਣ ਚੁੱਕੀਆਂ। ਜਿਹੜੀ ਲਾ ਐਂਡ ਆਰਡਰ ਦੀ ਗੱਲ ਆ, ਇਹ ਸਿਸਟਮ ਖਰਾਬ ਸਰਕਾਰ ਦਾ ਖੁਦ ਕੀਤਾ ਹੋਇਆ, ਕਿਉਂਕਿ ਗ੍ਰਹਿ ਮੰਤਰਾਲਾ ਸਰਕਾਰ ਦੇ ਕੋਲੇ ਆ। ਐਜੂਕੇਸ਼ਨ ਦੇ ਵਿੱਚ ਜਿੱਥੇ ਸਰਕਾਰ ਨੇ ਧਿਆਨ ਦਿੱਤਾ ਵੀ ਕਲਰ ਕਰ ਦਈਏ ਬਿਲਡਿੰਗਾਂ ਨੂੰ, ਵੱਧ ਤੋਂ ਵੱਧ ਆਪਣਾ ਨਾਮ ਕਰ ਲਈਏ, ਜੇ ਸਰਕਾਰ ਉੱਥੇ ਟੀਚਰ ਭਰਤੀ ਕਰਨ ਦੀ ਗੱਲ ਕਰਦੀ ਤਾਂ ਜ਼ਿਆਦਾ ਬੈਟਰ ਸੀ, ਮਾਣਯੋਗ ਕੇਜਰੀਵਾਲ ਸਾਹਿਬ ਨੇ ਬਣਾਇਆ। ਜੇ ਤੁਸੀਂ ਗੌਰਮੈਂਟ ਫੋਰਮ ਕਰਦੇ ਹੋ ਤਾਂ ਪਲੀਜ਼ ਕੋਸ਼ਿਸ਼ ਕਰਿਓ, ਉਹ ਜਿਹੜਾ ਸੁਨਹਿਰਾ ਸੁਪਨਾ ਹੈ ਲੋਕਾਂ ਦਾ, ਉਹ ਸਕੂਲ ਸਿਸਟਮ, ਇਕੱਲਾ ਸਕੂਲ ਸਿਸਟਮ ਨਹੀਂ ਹਰ ਚੀਜ਼, ਪਰ ਉਹ ਜਿਹੜਾ ਸਕੂਲ ਸਿਸਟਮ ਹੈ ਉਹ, ਕਿਉਂਕਿ ਤੁਸੀਂ ਐਜੂਕੇਸ਼ਨ ਲਾਈਨ 'ਚ ਆਉਂਦੇ, ਮੈਂ ਤਾਂ ਤੁਹਾਨੂੰ ਇਹ ਤਾਕੀਦ ਕਰ ਰਿਹਾ ਕਿ ਉਹਦੇ 'ਤੇ ਕੰਮ ਜ਼ਰੂਰ ਕਰਿਓ। ਦੂਜਾ, ਆਪਣੇ ਕੋਲ 2-3 ਮਿੰਟ ਨੇ, ਤੁਸੀਂ NRIs ਨੂੰ ਕੋਈ ਸੰਦੇਸ਼ ਦੇਣਾ ਚਾਹੋ ਤਾਂ ਲਾਸਟਲੀ 2 ਮਿੰਟ ਹੈਗੇ, ਤੁਸੀਂ ਆਪਦਾ ਸੰਦੇਸ਼ ਅਤੇ ਆਪਦੀਆਂ ਗੱਲਾਂ ਰੱਖ ਸਕਦੇ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਇਹ ਬੂਟਾ ਤੁਹਾਡਾ, ਤੁਹਾਨੂੰ ਹੀ ਇਹਦੇ 'ਚ ਪਾਣੀ ਪਾਉਣਾ ਪੈਣਾ, ਸਾਰੇ NRIਆਂ ਦਾ ਉਹਦੇ ਲਈ ਧੰਨਵਾਦ। ਅਤੇ ਦੂਸਰੀ ਗੱਲ, ਅਰਵਿੰਦ ਕੇਜਰੀਵਾਲ ਜੀ ਖੁਦ ਇੱਕ IRS ਅਫੀਸਰ ਆ ਜੀ, IRS ਅਫੀਸਰ ਨੂੰ ਇੰਨਾ ਪਤਾ ਹੁੰਦਾ ਹਾਊ ਟੂ ਜਨਰੇਟ ਰੈਵਨਿਊ ਜੀ, ਉਹਨਾਂ ਨੂੰ ਇਹ ਪਤਾ ਬਈ ਇਸ ਚੀਜ਼ ਦੇ ਸਿਸਟਮ ਨੂੰ ਸੈੱਟ ਕਰਨ ਲਈ ਮੈਨੂੰ ਜਨਰੇਸ਼ਨ ਰੈਵਨਿਊ ਦੀ ਕਿੱਥੇ ਕਰਨੀ ਪੈਣੀ ਤੇ ਕਿੱਥੇ ਮੈਂ ਦਵਾਂਗਾ। ਅੱਜ ਤੱਕ ਸਰਕਾਰਾਂ ਇੱਕ ਵਰਗ ਨੂੰ ਕਹਿੰਦੇ ਵੀ ਅਸੀਂ ਫ੍ਰੀ ਦਵਾਂਗੇ ਫ੍ਰੀ ਦਵਾਂਗੇ, ਪਹਿਲੀ ਵਾਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਪੰਜਾਬ ਦੇ ਵਿੱਚ ਕੁਛ ਫ੍ਰੀ ਨਹੀਂ ਮਿਲਣਾ ਚਾਹੀਦਾ, ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਨੂੰ ਮੁੜਨਾ ਚਾਹੀਦਾ ਜੀ, ਲੋਕਾਂ ਦੇ ਟੈਕਸ ਦਾ ਪੈਸਾ ਲੋਕਾਂ ਨੂੰ ਮੁੜਨਾ ਚਾਹੀਦਾ। ਜੇ ਇੱਕ ਜਿਹੜੇ ਮੇਰੇ ਵੀਰ ਨੇ ਕਿਹਾ ਸੀ ਵੀ ਲੋਅ ਲੈਵਲ ਦੇ ਲੋਕਾਂ ਲਈ ਅਸੀਂ ਕੀ ਸੋਚਿਆ, ਜਿਸ ਤਰ੍ਹਾਂ ਐਜੂਕੇਸ਼ਨ, ਇੱਕ ਹੋਰ ਅੱਛੀ ਗੱਲ ਆਮ ਆਦਮੀ ਪਾਰਟੀ ਦੀ, ਜਾਤ ਪਾਤ ਦੇ ਫਿਰਕੇ ਤੋਂ ਉੱਪਰ ਉੱਠ ਕੇ 300 ਯੂਨਿਟ ਬਿਜਲੀ, ਚਾਹੇ ਕੋਈ AC ਬਾਲ ਕੇ ਵੀ ਵਰਤ ਲੈਣ, ਚਾਹੇ ਕੋਈ ਬੱਲਬ ਬਾਲ ਕੇ ਵਰਤ ਲਵੇ, ਚਾਹੇ ਕਿਸ ਤਰ੍ਹਾਂ ਵਰਤ ਲਵੇ, ਹਰ ਵਰਗ ਨੂੰ
ਦਵਾਂਗੇ ਉਹਦੀ ਟੈਕਸੇਬਲ ਇਨਕਮ ਚ ਜੀ ਜੀ ਫ੍ਰੀ ਜੀ ਜਿਹਨੂੰ ਆਪਾਂ ਫ੍ਰੀ ਕਵਾਂਗੇ ਉਹ ਟੈਕਸੇਬਲ ਇਨਕਮ ਵਾਪਸ ਕਰਨੀ ਹੈ ਦੂਜੀ ਗੱਲ ਐਜੂਕੇਸ਼ਨ ਸਾਡੇ ਹੁਣ ਸਰਕਾਰੀ ਸਕੂਲਾਂ ਚ ਮੈਂ ਬੜੀ ਵਾਰੀ ਮੁੱਦਾ ਚੱਕ ਚੁੱਕੀ ਹਾਂ ਬਈ ਜੇ 100 ਬੱਚੇ ਪੜ੍ਹਦੇ ਆ ਉੱਥੇ 90 ਬੱਚੇ ਇੱਕ ਐਸੀ ਕਲਾਸ ਨੂੰ ਬਿਲੋਂਗ ਕਰਦੇ ਆ 10 ਬੱਚੇ ਗਰੀਬ ਪਰਿਵਾਰ ਨੂੰ ਬਿਲੋਂਗ ਕਰਦੇ ਉਹ ਐਸੀ ਨਹੀਂ ਹੈ ਤੁਸੀਂ 10 ਨੂੰ ਵੀ ਵਰਦੀ ਤੇ ਕਿਤਾਬਾਂ ਫ੍ਰੀ ਦੇ ਦਿਓ ਤੁਸੀਂ 10 ਦੇ ਮਨਾਂ ਦੇ ਵਿੱਚ ਵੀ ਕਿਉਂ ਇਹ ਭੇਦਭਾਵ ਆਵੇ ਵੀ ਅਸੀਂ ਕਿਸੇ ਹੋਰ ਕਾਸਟ ਨੂੰ ਬਿਲੋਂਗ ਕਰਦੇ ਹਾਂ ਸਰਵ ਧਰਮ ਦੀ ਸਿੱਖਿਆ ਹੋਵੇ ਜਿੱਥੇ ਬੱਚਾ ਡਿਵੈਲਪ ਹੋ ਕੇ ਨਿਕਲੇ ਠੀਕ ਹੈ ਸਾਡੇ ਗੁਰੂ ਸਾਹਿਬ ਨੇ ਵੀ ਭੈਣ ਜੀ ਇਹ ਕਿਹਾ ਨਾ ਕਿ ਸਵਰ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਰਾ ਜੀਓ ਤੁਸੀਂ ਬਹੁਤ ਸੋਹਣਾ ਐਲੈਬਰੇਟ ਕੀਤਾ ਭੈਣ ਜੀ ਸੰਦੇਸ਼ ਚੰਗੇ ਸੀ ਮੇਰੇ ਕੋਲ ਮੁੱਦਾ ਸੀਗਾ ਜਿਹੜਾ ਬੱਚੀਆਂ ਜਿਹੜੀਆਂ ਸਾਡੀਆਂ ਭੈਣਾਂ ਡਰੱਗਸ ਵੱਲ ਜਾ ਰਹੀਆਂ ਪੰਜਾਬ 'ਚ ਔਰ ਜਿਹੜਾ ਟਰਾਂਸਪੋਰਟੇਸ਼ਨ ਅਤੇ ਰੇਤ ਦਾ ਜਿਹੜਾ ਚੱਲ ਰਿਹਾ ਕੰਮ ਉੱਤੇ ਕੁਐਸਚਨ ਸੀਗੇ ਆਪਾਂ ਨਹੀਂ ਕਹਿੰਦੇ ਕਿਸੇ ਨੇ ਕੀ ਕੀਤਾ ਤੁਹਾਡੀ ਆਉਣ ਵਾਲੀ ਗੌਰਮੈਂਟ ਕੀ ਕਰੂਗੀ ਪਰ ਅੱਜ ਵਕਤ ਇਜਾਜ਼ਤ ਨਹੀਂ ਦੇ ਰਿਹਾ ਤੁਸੀਂ ਬਹੁਤ ਸੋਹਣਾ ਤੁਸੀਂ ਆਪਣੇ ਆਪ ਨੂੰ ਐਲੈਬਰੇਟ ਕੀਤਾ ਅੱਜ ਤੁਸੀਂ ਟਾਈਮ ਕੱਢਿਆ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮੇਰੇ ਵੱਲੋਂ ਸਾਰਿਆਂ ਨੂੰ ਅਦਾਬ ਸਲਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਸ਼ਕੋ ਇਹ ਸਨ ਮਾਣਯੋਗ ਸਰਬਜੀਤ ਕੌਰ ਮਾਣੂਕੇ ਡਿਪਟੀ ਲੀਡਰ ਪੰਜਾਬ ਵਿਧਾਨ ਸਭਾ ਅਤੇ ਸਿਟਿੰਗ MLA ਜਗਰਾਓਂ ਬਹੁਤ ਸੋਹਣਾ ਐਲੈਬਰੇਟ ਕੀਤਾ ਵਕਤ ਇਜਾਜ਼ਤ ਨਹੀਂ ਦੇ ਰਿਹਾ ਅੱਜ ਬਹੁਤ ਕੁਐਸਚਨ ਸੀ ਕੱਲ੍ਹ ਨੂੰ ਕਿਸੇ ਹੋਰ ਸ਼ਖਸੀਅਤ ਨਾਲ ਤੁਹਾਡੇ ਰੂਬਰੂ ਹੋਵਾਂਗੇ ਆਪਣਾ ਪੂਰਾ ਖਿਆਲ ਰੱਖਣਾ ਮੈਨੂੰ ਗੁਰਲਾਲ ਨੂੰ ਦਿਓ ਇਜਾਜ਼ਤ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ